ਤੁਸੀਂ ਸੁਣ ਰਹੇ ਹੋ ਰੇਡੀਓ ਚੰਨ ਪਰਦੇਸੀ। ਸ਼ਿਕਾਗੋ ਦਾ 24 ਘੰਟੇ 7 ਦਿਨ ਚੱਲਣ ਵਾਲਾ ਪਹਿਲਾ ਪੰਜਾਬੀ ਰੇਡੀਓ ਆਵਾਜ਼ ਦੀ ਮਾਰਫਤ ਨਾਲ ਆਵਾਜ਼ ਦੀ ਮਾਰਫਤ ਰੇਡੀਓ ਚੰਨ ਪਰਦੇਸੀ ਨਾਲ ਜੁੜੇ ਹੋਏ ਬਹੁਤ ਹੀ ਸਤਿਕਾਰ ਤੇ ਦਾਨਸ਼ਵਰ ਦੋਸਤੋ, ਤੁਹਾਡੀ ਖਿਦਮਤ ਚ ਸਾਡੇ ਮਸਲੇ ਤੇ ਸਾਂਝਾਂ ਦੇ ਪ੍ਰੋਗਰਾਮ ਦੀ ਅਗਰੇਰੀ ਕਿਸ਼ਤ ਲੈ ਕੇ ਹਾਜ਼ਰ ਹੋਇਆ ਹਾਂ। ਮੈਂ ਹਾਂ ਆਪ ਜੀ ਦਾ ਮੇਜ਼ਬਾਨ ਗੁਰਬਚਨ ਮਾਨ। ਪ੍ਰੋਗਰਾਮ ਵਿਚ ਆਪ ਸਭ ਦਾ ਨਿੱਘਾ ਸਵਾਗਤ ਹੈ। ਅਦਾਬ, ਨਮਸਕਾਰ, ਸਤਿ ਸ੍ਰੀ ਅਕਾਲ। ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਮੇਰੇ ਇਸ ਖਾਸ ਇਸ ਪ੍ਰੋਗਰਾਮ ਦੇ ਖਾਸ ਮਹਿਮਾਨ ਹਨ ਜਗਜੀਤ ਗੁਰਮ ਜੀ, ਇੱਕ ਬਹੁਤ ਹੀ ਸੰਭਾਵਨਾਵਾਂ ਭਰਪੂਰ ਸ਼ਾਇਰ, ਜੋ ਅਹਿਸਾਸ ਦੀਆਂ ਤਹਿਾਂ ਤੱਕ ਪਹੁੰਚਣ ਦਾ ਯਤਨ ਕਰਦੇ ਹਨ, ਔਰ ਸ਼ਾਇਰ ਦੀ ਸ਼ਾਇਰੀ ਦਾ ਨਵੇਕਲਾਪਣ ਉਹਦੇ ਚੋਂ ਵਰਣਨ ਹੁੰਦਾ। ਇਹਨਾਂ ਦਾ ਗਜ਼ਲ ਸੰਗ੍ਰਹਿ ਪਰਚੜ ਮਗਰੋਂ ਬੜਾ ਮਕਬੂਲ ਹੋਇਆ। ਜਗਜੀਤ ਗੁਰਮ ਜੀ ਦੀ ਸ਼ਾਇਰੀ ਦੇ ਵੱਖ ਵੱਖ ਰੰਗ ਸੁਣਨ ਨੂੰ ਅੱਜ ਮਿਲਣਗੇ। ਜੁੜੇ ਰਹਿਣਾ ਦੋਸਤੋ। ਇਹਦੇ ਨਾਲ ਹੀ ਮੈਂ ਜਗਜੀਤ ਗੁਰਮ ਜੀ ਬਾਰੇ ਤੇ ਪ੍ਰੋਗਰਾਮ ਦੇ ਮੁੱਢਲੀ ਜਾਣਕਾਰੀ ਦੇ ਕਾਰਜ ਨੂੰ ਇੱਥੇ ਹੀ ਸਮੇਟਦੇ ਹੋਇਆਂ ਉਹਨਾਂ ਨੂੰ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਲਈ ਧੰਨਵਾਦ ਅਤੇ ਜੀ ਆਇਆਂ ਨੂੰ। ਜਗਜੀਤ ਗੁਰਮ ਜੀ, ਤੁਸੀਂ ਰੇਡੀਓ ਚੰਨ ਪਰਦੇਸੀ ਦੇ ਸਰੋਤਾ ਸਮੂਹ ਨੂੰ ਮੁਖਾਤਬ ਹੋ ਜੀ, ਕੀ ਕਹਿਣਾ ਚਾਹੋਗੇ ਜੀ? ਹਾਂਜੀ ਸਰ, ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਚੰਨ ਪਰਦੇਸੀ ਰੇਡੀਓ ਸਟੇਸ਼ਨ ਦੇ ਜੋ ਸਰੋਤਾਗਣ ਹਨ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪੰਜਾਬ ਦੇ ਵਿੱਚ ਬਰਨਾਲਾ ਸ਼ਹਿਰ ਤੋਂ ਮੈਂ ਗੱਲ ਕਰ ਰਿਹਾ। ਰਾਤ ਦਾ ਇੱਥੇ ਥੋੜਾ ਥੋੜਾ ਮੀਂਹ ਪੈ ਰਿਹਾ, ਕਿਣਮਿਣ ਹੋ ਰਹੀ ਹੈ ਤੇ ਰੁੱਖ ਨੇ ਜਿਹੜੇ ਉਹ ਤਰੋ ਤਾਜ਼ਾ ਮਹਿਸੂਸ ਕਰ ਰਹੇ ਨੇ। ਹਵਾ ਦੇ ਵਿੱਚ ਇੱਕ ਤਰ੍ਹਾਂ ਦੀ ਮਿਠਾਸ ਭਰੀ ਹੋਈ ਆ। ਸਵੇਰ ਦਾ ਟਾਈਮ, ਆਸੇ ਪਾਸਿਆਂ ਤੋਂ ਗੁਰੂ ਘਰਾਂ ਵਿੱਚੋਂ ਗੁਰਬਾਣੀ ਦਾ ਪਾਠ ਹੋ ਰਿਹਾ। ਕੁੱਲ ਮਿਲਾ ਕੇ ਤੁਹਾਡਾ ਪ੍ਰੋਗਰਾਮ ਵਿੱਚ ਮੇਰੀ ਚੋਣ ਕਰਨਾ ਤੇ ਅੱਜ ਇਸ ਤਰ੍ਹਾਂ ਮੌਸਮ ਦਾ ਖੁਸ਼ਗਵਾਰ ਹੋਣਾ, ਮੈਂ ਇਹਦੇ ਲਈ ਤੁਹਾਡਾ ਪਰਮਾਤਮਾ ਦਾ ਸਾਰਿਆਂ ਦਾ ਧੰਨਵਾਦੀ ਆ। ਬਹੁਤ ਮਿਹਰਬਾਨੀ ਗੁਰਮ ਜੀ, ਤੁਸੀਂ ਬਹੁਤ ਹੀ ਪ੍ਰਭਾਤ ਦੇ ਸਵੇਰ ਵੇਲੇ ਦਾ ਜੋ ਦ੍ਰਿਸ਼ ਹੈ ਉੱਥੇ ਆਪਣੇ ਆਸੇ ਪਾਸੇ ਦਾ ਉਹਨੂੰ ਵੀ ਬਿਆਨ ਕੀਤਾ ਹੈ, ਔਰ ਵਾਕਈ ਇਸ ਕਿਸਮ ਦੇ ਵਾਤਾਵਰਨ ਵਿੱਚ ਸ਼ਾਇਰੀ ਆਪਣੇ ਆਪ ਵਿੱਚ ਇਹ ਵੀ ਕੁਦਰਤ ਦੀ ਇੱਕ ਦੇਣ ਹੀ ਹੈ। ਹਰ ਵਿਅਕਤੀ ਸ਼ਾਇਰ ਨਹੀਂ ਬਣ ਸਕਦਾ, ਹੋਰ ਕਈ ਚੀਜ਼ਾਂ ਬਣ ਸਕਦੇ ਨੇ, ਲੇਕਿਨ ਸ਼ਾਇਰ ਮੇਰਾ ਖਿਆਲ ਇੱਕ ਵੱਖਰੀ ਕਿਸਮ ਦੀ ਪ੍ਰਕਿਰਤੀ ਹੈ। ਇਹ ਵੀ ਕੁਦਰਤ ਵੱਲੋਂ ਕੋਈ ਖਾਸ ਦੇਣ ਹੈ, ਜਿਹਦੀ ਵਜ੍ਹਾ ਕਰਕੇ ਜਿਹੜੇ ਸ਼ਾਇਰ ਲੋਕ ਹੁੰਦੇ ਨੇ ਉਹ ਸਧਾਰਨ ਲੋਕਾਂ ਦੇ ਮੁਕਾਬਲੇ ਤੇ, ਆਮ ਲੋਕਾਂ ਦੇ ਮੁਕਾਬਲੇ ਤੇ ਵਿਲੱਖਣ ਵੀ ਹੁੰਦੇ ਨੇ। ਉਹਨਾਂ ਦੀ ਸੋਚਣੀ ਵੀ ਵੱਖਰੀ ਹੁੰਦੀ ਹੈ। ਫਿਰ ਉਹਨਾਂ ਦੀ ਕਲਮ ਤੋਂ ਜਦੋਂ ਕੋਈ ਚੀਜ਼ਾਂ ਪੜ੍ਹਨ ਨੂੰ ਸੁਣਨ ਨੂੰ ਮਿਲਦੀਆਂ ਨੇ ਤੇ ਵਾਕਿਆ ਹੀ ਲੱਗਦਾ ਵੀ ਜੇ ਇਹ ਗੱਲ ਮੈਨੂੰ ਏਦਾਂ ਕਹਿਣੀ ਆਉਂਦੀ ਹੁੰਦੀ ਤਾਂ ਮੈਨੂੰ ਕਿੰਨੀ ਖੁਸ਼ੀ ਹੋਣੀ ਸੀ। ਇਹਦਾ ਮਤਲਬ ਹੈ ਸ਼ਾਇਰ
ਦੀ ਕਿੰਨੀ ਵਿਲੱਖਣਤਾ ਔਰ ਕਿੰਨੀ ਮਹੱਤਤਾ ਹੈ, ਜਿਹੜੀ ਸਿਰਫ ਸ਼ਾਇਰ ਨੂੰ ਹੀ ਸ਼ੋਭਦੀ ਔਰ ਉਹਨਾਂ ਕੋਲ ਵੀ ਹੈ। ਚਲੋ ਖੈਰ, ਅੱਜ ਦੀ ਗੱਲਬਾਤ ਦਾ ਸਿਲਸਿਲਾ ਜਿਹੜਾ ਹੈਗਾ ਸ਼ੁਰੂ ਹੋ ਗਿਆ। ਤੁਹਾਡੇ ਕੋਲੋਂ ਅੱਜ ਰਚਨਾਵਾਂ ਵੀ ਸੁਣਾਂਗੇ, ਤੁਹਾਡੀ ਆਪਣੀ ਲਿਖਣ ਸਾਹਿਤਕ ਸ਼ੈਲੀ ਜਿਹੜੀ ਹੈਗੀ ਉਹਦਾ ਤਾਂ ਪਤਾ ਲੱਗਦਾ ਹੀ ਹੈ, ਲੇਕਿਨ ਇਹਦਾ ਸਬੱਬ ਕਿਵੇਂ ਬਣਿਆ, ਕਦੋਂ ਤੋਂ ਬਣਿਆ, ਇਹਦੇ ਬਾਰੇ ਜੇ ਥੋੜਾ ਜਿਹਾ ਸਾਂਝ ਪਾਉਂਦੇ ਜਾਓ, ਕਿਉਂਕਿ ਸਰੋਤੇ ਜਿਹੜੇ ਹੈਗੇ ਨੇ ਉਹ ਮਤਲਬ ਮਿਲ ਜੁਲ ਕੇ ਕੋਈ ਉਸ ਸਮੇਂ ਵਿੱਚ ਜੁੜਿਆ ਹੁੰਦਾ, ਕੋਈ ਨਵਾਂ ਆਇਆ ਹੁੰਦਾ, ਪੁਰਾਤਨ ਆਪਣੀ ਗੱਲਬਾਤ ਜਿਹੜੀ ਹੈਗੀ ਹੈ ਤਕਰੀਬਨ ਡੇਢ ਸਾਲ ਪਹਿਲਾਂ ਮੇਰਾ ਖਿਆਲ ਹੋਈ ਸੀਗੀ, ਤੇ ਫਿਰ ਉਹਨਾਂ ਨੂੰ ਵੀ ਵਿੱਚ ਸ਼ਾਮਿਲ ਕਰ ਲਈਏ। ਜੀ ਜਿਹੜੀ ਪਿਛਲੇ ਸਾਲ ਆਪਣੀ ਮਿਲਣੀ ਹੋਈ ਸੀ ਉਹ 19 ਅਕਤੂਬਰ 2023 ਨੂੰ ਵੀਰਵਾਰ ਵਾਲੇ ਦਿਨ ਹੋਈ ਸੀ, ਤੇ ਅੱਜ ਹਜੇ ਸਾਲ ਵੀ ਨੀ ਹੋਇਆ, ਤੁਸੀਂ ਮੈਨੂੰ ਫੇਰ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਮੈਂ ਰਿਣੀ ਰਹਾਂਗਾ। ਜਿੱਥੋਂ ਤੱਕ ਸਾਹਿਤ ਬਾਰੇ ਖਿਆਲ ਆ ਵੀ ਮੈਂ ਕਦੋਂ ਤੋਂ ਲਿਖਣ ਲੱਗਿਆ, ਇਹਦੇ ਬਾਰੇ ਪੱਕਾ ਕਹਿਣਾ ਤਾਂ ਮੁਸ਼ਕਲ ਆ, ਕਿਉਂਕਿ ਮੈਂ 2000 ਦੇ ਵਿੱਚ ਗ੍ਰੈਜੂਏਸ਼ਨ ਕੀਤੀ ਸੀ। ਗ੍ਰੈਜੂਏਸ਼ਨ ਦੇ ਦੌਰਾਨ ਹੀ ਮੈਨੂੰ ਮਤਲਬ ਸ਼ੌਂਕ ਸੀ ਵੀ ਮੈਂ ਸਾਹਿਤ ਵੱਲ ਆਵਾਂ, ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ। ਪੜ੍ਹਦਿਆਂ ਪੜ੍ਹਦਿਆਂ ਲਿਖਣ ਦੀ ਚੇਟਕ ਲੱਗੀ ਤੇ ਮੈਂ ਪੜ੍ਹਦਾ ਰਹਿੰਦਾ, ਪੜ੍ਹ ਕੇ ਜਦੋਂ ਨੋਟਸ ਵਗੈਰਾ ਤੇ ਕੋਈ ਮੇਰੇ ਮਨ ਚ ਖਿਆਲ ਆਉਣਾ ਮੈਂ ਉਹਨਾਂ ਨੂੰ ਨੋਟਸਾਂ ਉੱਪਰ ਹੀ ਲਿਖ ਲੈਣਾ, ਕੋਈ ਸ਼ਿਆਰ ਮਨ ਦੇ ਵਿੱਚ ਆਉਣਾ ਲਿਖ ਲੈਣਾ। ਉਹ ਇਸ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ, ਫਿਰ ਜਿਵੇਂ ਜਿਵੇਂ ਪੜ੍ਹਦੇ ਗਏ ਤੇ ਉਸ ਤਰ੍ਹਾਂ ਜਿਹੜਾ ਲਿਖਣ ਦਾ ਸੀਗਾ ਮਨ ਦੇ ਵਿੱਚ ਕੁਰੰਬਲਾਂ ਸੀ ਉਹ ਫੁੱਟਦੀਆਂ ਰਹੀਆਂ, ਤੇ ਅੱਜ ਉਹ ਕੁਰੰਬਲਾਂ ਨੇ ਇੱਕ ਕਿਤਾਬ ਦਾ ਰੂਪ ਲੈ ਲਿਆ ਜਿਹਦਾ ਨਾਮ ਆ ਪੱਤਝੜ ਮਗਰੋਂ। ਇਹਨੂੰ ਵੀ 1 ਸਾਲ ਦੇ ਲਗਭਗ ਹੋ ਚੁੱਕਿਆ ਕਿਤਾਬ ਆਈ ਨੂੰ। ਕਿਤਾਬ ਆਉਣ ਤੋਂ ਬਾਅਦ ਚ ਜੋ ਮਹਿਸੂਸ ਹੋਇਆ ਇਹ ਵੀ ਇੱਕ ਵੱਖਰਾ ਆਨੰਦ ਆ। ਕਿਤਾਬ ਤੇ ਪੰਜਾਬ ਦੇ ਵਿੱਚ ਵਧੀਆ ਪ੍ਰੋਗਰਾਮ ਹੋ ਚੁੱਕੇ ਨੇ ਤੇ ਇਹਦੇ ਬਾਰੇ ਗੱਲਬਾਤ ਹੋ ਚੁੱਕੀ ਆ, ਆਪਦੇ ਵਿੱਚ ਕੀ ਕਮੀਆਂ ਨੇ, ਕੀ ਆਪਾਂ ਨੂੰ ਹੋਰ ਐਡ ਕਰਨਾ ਚਾਹੀਦਾ, ਉਹਦੇ ਬਾਰੇ ਕਾਫੀ ਕੁਝ ਪਤਾ ਲੱਗਿਆ। ਸੋ ਸਾਹਿਤ ਆ ਜਿਹੜਾ ਉਹ ਸੋਹਣਾ ਤਾਂ ਹੁੰਦਾ ਹੀ ਆ, ਤੇ ਸਾਹਿਤ ਸਮਾਜ ਦਾ ਸ਼ੀਸ਼ਾ ਵੀ ਹੁੰਦਾ ਜਿਹਦੇ ਵਿੱਚ ਆਪਾਂ ਸਮਾਜ ਚੋਂ ਗੱਲਾਂ ਲੈ ਕੇ ਜਾਂ ਇਧਰੋਂ ਉਧਰੋਂ ਗੱਲਾਂ ਇਕੱਠੀਆਂ ਕਰਕੇ ਜੋ ਪੇਸ਼ ਕਰਨ ਯੋਗ ਨੇ ਉਹ ਆਪਣੀ ਲੇਖਣੀ ਦੇ ਵਿੱਚ ਪੇਸ਼ ਕਰਦੇ ਆ। ਸੋ ਮੈਂ ਪੜ੍ਹਨ ਕਰਕੇ ਲਿਖਣ ਦੇ ਖੇਤਰ ਵਿੱਚ ਆਇਆ ਤੇ ਮੇਰਾ ਸਾਰਾ ਕੰਮ ਆ ਜਿਹੜਾ ਉਹ ਅਜੇ ਪੰਜਾਬੀ ਗਜ਼ਲ ਤੇ ਹੀ ਆ, ਪੰਜਾਬੀ ਨਜ਼ਮ ਤੇ ਵੀ ਮੈਂ ਹੱਥ ਅਜਮਾਈ ਕਰ ਰਿਹਾ, ਪਰ ਪੂਰਾ ਧਿਆਨ ਆ ਜਿਹੜਾ ਜ਼ਿਆਦਾ ਧਿਆਨ ਆ ਉਹ ਮੇਰਾ ਪੰਜਾਬੀ ਗਜ਼ਲ ਤੇ ਆ। ਪਰਮਾਤਮਾ ਅੱਗੇ ਬੇਨਤੀ ਆ ਵੀ ਮੇਰਾ ਇਹ ਕੰਮ ਆ ਜਿਹੜਾ ਉਹਦੇ ਵਿੱਚ ਮੇਰੇ ਸਿਰ ਤੇ ਹੱਥ ਰੱਖੇ ਤੇ ਤੁਹਾਡੇ ਵਰਗੇ ਜਿਹੜੇ ਸੂਝਵਾਨ ਜਿਨ੍ਹਾਂ ਦੇ ਕੋਲੇ ਜ਼ਿੰਦਗੀ ਦੇ ਤਜਰਬੇ ਨੇ ਜਦੋਂ ਉਹ ਸਿਰ ਤੇ ਹੱਥ ਰੱਖਦੇ ਨੇ ਤਾਂ ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ ਵੀ ਆਪਾਂ ਕੋਈ ਚੰਗਾ ਕੰਮ ਕਰ ਰਹੇ ਹਾਂ ਤੇ ਇਹਦਾ ਜਿਹੜਾ ਫਲ ਆ ਉਹ ਤੁਹਾਡੇ ਆਸ਼ੀਰਵਾਦ ਦੇ ਰੂਪ ਵਿੱਚ ਜਾਂ ਸਰੋਤਿਆਂ ਦੇ ਪਿਆਰ ਦੇ ਰੂਪ ਵਿੱਚ ਸਾਨੂੰ ਮਿਲ ਰਿਹਾ। ਗੁਰਮੁਖ ਜੀ ਬਹੁਤ ਮਿਹਰਬਾਨੀ, ਤੁਸੀਂ ਬਹੁਤ ਪ੍ਰਸ਼ੰਸਾਮਈ ਸ਼ਬਦ ਕਹੇ ਨੇ, ਪਤਾ ਨਹੀਂ
ਮੈਂ ਉਹਦੇ ਕਿੰਨਾ ਕੁ ਯੋਗ ਹੈਗਾ ਕਿ ਨਹੀਂ, ਪਰ ਅਸੀਂ ਰੇਡੀਓ ਚੰਨ ਪਰਦੇਸੀ ਦਾ ਜਿਹੜਾ ਮੰਚ ਹੈ ਅਸੀਂ ਉਹਦੇ ਵਿੱਚ, ਮੈਂ ਜਦੋਂ ਤੋਂ ਇਹ ਸ਼ੁਰੂ ਕੀਤਾ ਤਕਰੀਬਨ 10 ਸਾਲ ਤੋਂ ਉੱਪਰ ਹੋ ਗਿਆ ਸਮਾਂ ਹੁਣ, ਤੇ ਮੇਰੇ ਮਨ ਚ ਇਹ ਸੀ ਵੀ ਜਿਹੜੀਆਂ ਆਲਰੇਡੀ ਪ੍ਰਵਾਨਿਤ ਕਲਮਾਂ ਹੁੰਦੀਆਂ ਉਹਨਾਂ ਨੂੰ ਤਾਂ ਵੈਸੇ ਹੀ ਮੌਕੇ ਮਿਲਦੇ ਰਹਿੰਦੇ ਨੇ, ਕਦੇ ਯੂਨੀਵਰਸਿਟੀਆਂ ਦਾ ਕਦੇ ਸੱਦਾ ਆ ਗਿਆ, ਕਦੇ ਯੂਥ ਫੈਸਟੀਵਲ ਦਾ ਆ ਗਿਆ, ਕਦੇ ਕੁਛ ਹੋਰ ਆ ਗਿਆ। ਜਿਹੜੇ ਨਵੇਂ ਲੇਖਕ ਨੇ ਉਹਨਾਂ ਨੂੰ ਬੜਾ ਚਿਰ ਲੱਗਦਾ ਉਸ ਮਿਆਰ ਦੇ ਉੱਪਰ ਪਹੁੰਚਣ ਵਾਸਤੇ। ਮੈਨੂੰ ਇਸ ਤਰ੍ਹਾਂ ਲੱਗਦਾ ਸੀਗਾ ਵੀ ਇਹਦੇ ਵਿੱਚ ਜਿੱਥੇ ਸਾਡੇ ਉਹ ਪੁਖਤਾ ਕਿਸਮ ਦੇ ਜਿਹੜੇ ਸ਼ਾਇਰ ਜਾਂ ਲੇਖਕ ਨੇ ਉਹ ਤਾਂ ਮੇਰੇ ਪ੍ਰੋਗਰਾਮ ਦਾ ਹਿੱਸਾ ਹਨ ਹੀ ਹਨ, ਨਾਲ ਨਾਲ ਜਿਹੜੀਆਂ ਨਵੀਆਂ ਕਲਮਾਂ ਨੇ ਉਹਨਾਂ ਦਾ ਪ੍ਰੋਤਸਾਹਨ ਕਰਨਾ, ਉਹਨਾਂ ਨੂੰ ਹੱਲਾਸ਼ੇਰੀ ਦੇਣੀ, ਔਰ ਉਹਨਾਂ ਨੂੰ ਇਉਂ ਲੱਗਣਾ ਵੀ ਅਸੀਂ ਵੀ ਇਸ ਮੰਚ ਦੇ ਉੱਪਰ ਆ ਗਏ ਹਾਂ ਤਾਂ ਕੋਈ ਚੰਗੀ ਗੱਲ ਹੀ ਹੈ, ਕੋਈ ਚੰਗਾ ਸ਼ਗਨ ਹੀ ਹੈ। ਸੋ ਮੈਂ ਉਸ ਐਂਗਲ ਤੋਂ ਜਦੋਂ ਜਿਵੇਂ ਤੁਹਾਡੀ ਇੱਕ ਕਿਤਾਬ ਹੈ ਔਰ ਕਿਤਾਬ ਜਿਹੜੀ ਹੈਗੀ ਆਪਣੇ ਆਪ ਵਿੱਚ ਉਹਦੇ ਬਾਰੇ ਕਿੰਨਾ ਹੀ ਜ਼ਿਕਰ ਹੋਇਆ, ਕਿੰਨੀਆਂ ਸਹਿਜ ਸੁਭਾਵਾਂ ਦੇ ਵਿੱਚ ਪਤਝੜ ਮਗਰੋਂ, ਵੈਸੇ ਵੀ ਪਤਝੜ ਤੋਂ ਮਗਰੋਂ ਜਿਹੜਾ ਦੂਸਰਾ ਮੌਸਮ ਆਉਣ ਵਾਲਾ ਹੁੰਦਾ ਆਪਾਂ ਨੂੰ ਪਤਾ, ਫਿਰ ਬਹਾਰ ਨਹੀਂ ਆਉਣਾ ਹੁੰਦਾ, ਉਦੋਂ ਬਾਅਦ ਜਿਹੜਾ ਪਤਝੜ ਵਾਲਾ ਹੈਗਾ ਜਦੋਂ ਉਹ ਮੁੱਕ ਜਾਂਦਾ ਤੇ ਫਿਰ ਆਪਾਂ ਨੂੰ ਪਤਾ ਨਵੀਆਂ ਕਰੂੰਬਲਾਂ ਫੁੱਟਦੀਆਂ ਨੇ, ਨਵੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਹੋਂਦ ਵਿੱਚ ਆਉਂਦੀਆਂ ਨੇ। ਸੋ ਮੈਨੂੰ ਲੱਗਦਾ ਤੁਹਾਡਾ ਟਾਈਟਲ ਵੀ ਬਹੁਤ ਸੋਹਣਾ ਹੈ ਤੁਹਾਡੇ ਇਸ ਗਜ਼ਲ ਸੰਗ੍ਰਹਿ ਦਾ, ਪਤਝੜ ਮਗਰੋਂ। ਤੇ ਅੱਜ ਤੁਹਾਡੇ ਕੋਲੋਂ ਤੁਹਾਡੀਆਂ ਰਚਨਾਵਾਂ ਸੁਣਦੇ ਜਾਵਾਂਗੇ, ਗੱਲਾਂ ਬਾਤਾਂ ਸੁਣਦੇ ਜਾਵਾਂਗੇ, ਇਹਦੇ ਨਾਲ ਸਰੋਤਿਆਂ ਨਾਲ ਸਾਂਝ ਬਣੀ ਰਹਿੰਦੀ ਹੈ। ਮੈਨੂੰ ਇਹ ਵੀ ਬੜਾ ਚੰਗਾ ਲੱਗਦਾ ਕਿ ਸਰੋਤੇ ਮੈਨੂੰ ਜਿਹੜੇ ਮੈਂ ਮੇਰੇ ਮਹਿਮਾਨ ਆਉਂਦੇ ਨੇ ਉਹਨਾਂ ਬਾਰੇ ਮੈਨੂੰ ਆਪਣੀਆਂ ਰਾਵਾਂ ਜਿਹੜੀਆਂ ਹੈਗੀਆਂ ਨੇ ਦਿੰਦੇ ਰਹਿੰਦੇ ਨੇ, ਤੇ ਉਹ ਫਿਰ ਮੈਂ ਆਪਣੇ ਤੌਰ ਦੇ ਉੱਪਰ ਨੋਟ ਕਰਦਾ ਰਹਿੰਦਾ ਜਿਹੜੇ ਜਿਹੜੇ ਉਹਨਾਂ ਦੇ ਵਿੱਚੋਂ ਮੈਨੂੰ ਹੁੰਦੀ ਹੈ ਵੀ ਇਹਨਾਂ ਨੂੰ ਜ਼ਰੂਰ ਰਿਪੀਟ ਕਰਨਾ ਹੈਗਾ। ਸੋ ਤੁਸੀਂ ਉਸ ਚੋਣ ਵਿੱਚ ਤੁਹਾਨੂੰ ਮੁਬਾਰਕਬਾਦ ਹੈ ਉਸਦੀ। ਲਓ ਜੀ ਫਿਰ ਅੱਜ ਕੀ ਸੁਣਾ ਰਹੇ ਹੋ, ਅੱਜ ਦਾ ਆਗਾਜ਼ ਕਿਹੜੀ ਰਚਨਾ ਨਾਲ ਕਰ ਰਹੇ ਹੋ ਜੀ ਗੁਰਮਜੀ? ਹਾਂਜੀ ਬਹੁਤ ਮਿਹਰਬਾਨੀ, ਇਹ ਗਜ਼ਲ ਆਪ ਸਭ ਦੀ ਨਜ਼ਰ ਕਰ ਰਿਹਾ। ਫੁੱਲਾਂ ਦੇ ਸੰਗ ਕੰਡੇ ਵੀ ਤਾਂ ਆਏ ਹਨ ਗੁਲਦਸਤੇ ਵਿੱਚ, ਫੁੱਲਾਂ ਦੇ ਸੰਗ ਕੰਡੇ ਵੀ ਤਾਂ ਆਏ ਹਨ ਗੁਲਦਸਤੇ ਵਿੱਚ, ਮਾਰੂਥਲ ਜਾਂ ਦਰਿਆ ਅਕਸਰ ਹੁੰਦੇ ਪਿਆਰ ਦੇ ਰਸਤੇ ਵਿੱਚ। ਇੱਜ਼ਤ ਸ਼ੌਹਰਤ ਜਾਣ ਗਈ ਹੈ ਇਹਨਾਂ ਨੇ ਤਾਂ ਜਾਣਾ ਸੀ, ਇੱਜ਼ਤ ਸ਼ੌਹਰਤ ਜਾਣ ਗਈ ਹੈ ਇਹਨਾਂ ਨੇ ਤਾਂ ਜਾਣਾ ਸੀ, ਫਿਰ ਤਾਂ ਚੰਗਾ ਛੁੱਟ ਗਿਆ ਤੂੰ ਇਸ਼ਕ ਦੇ ਹੱਥੋਂ ਸਸਤੇ ਵਿੱਚ। ਇਨਸਾਫ਼ ਤੁਸੀਂ ਇਸ ਕਤਲ ਦਾ ਜੇਕਰ ਲੈਣਾ ਚਾਹੁੰਦੇ ਹੋ, ਇਨਸਾਫ ਤੁਸੀਂ ਇਸ ਕਤਲ ਦਾ ਜੇਕਰ ਲੈਣਾ ਚਾਹੁੰਦੇ ਹੋ, ਧਰਨਾ ਲਾਓ ਨਾਰੇ ਲਾਓ ਲਾਸ ਟਿਕਾ ਕੇ ਰਸਤੇ ਵਿੱਚ, ਆਟਾ ਦਾਲ ਤੇ ਚਾਵਲ ਦੇ ਕੇ ਜਿਉਂਦਾ ਰੱਖਿਆ ਹੋਇਆ ਹੈ
ਆਟਾ ਦਾਲ ਤੇ ਚਾਵਲ ਦੀ ਘੀ। ਫੇਰ ਪੜਿਓ ਜੀ। ਜੀ ਮਿਹਰਬਾਨੀ ਜੀ। ਆਟਾ ਦਾਲ ਤੇ ਚਾਵਲ ਦੇ ਕੇ ਜਿਉਂਦਾ ਰੱਖਿਆ ਹੋਇਆ ਹੈ, ਕਾਪੀ ਪੈਨ ਕਿਤਾਬ ਨਾ ਦਿੰਦੇ ਰਹਿਬਰ ਸਾਨੂੰ ਬਸਤੇ ਵਿਚ, ਧੌਣ ਝੁਕਾ ਕੇ ਕੋਲੋਂ ਦੀ ਲੰਘ ਜਾਂਦਾ ਹੈ ਮਜਬੂਰੀ ਬਸ, ਧੌਣ ਝੁਕਾ ਕੇ ਕੋਲੋਂ ਦੀ ਲੰਘ ਜਾਂਦਾ ਹੈ ਮਜਬੂਰੀ ਬਸ, ਪਰ ਆਪਣਾ ਪਣ ਭੋਰਾ ਨਾ ਹੁੰਦਾ ਹੁਣ ਉਸਦੀ ਨਮਸਤੇ ਵਿਚ, ਆਪਣਿਆਂ ਨੂੰ ਵੱਢਣ ਵੇਲੇ ਭੋਰਾ ਮੁੱਚਦਾ ਝੁਕਦਾ ਨਹੀਂ, ਆਪਣਿਆਂ ਨੂੰ ਵੱਢਣ ਵੇਲੇ ਭੋਰਾ ਮੁੱਚਦਾ ਝੁਕਦਾ ਨਹੀਂ, ਗੈਰਾਂ ਦੇ ਹੱਥਾਂ ਵਿਚ ਆ ਕੇ ਜ਼ੋਰ ਆ ਗਿਆ ਦਸਤੇ ਵਿਚ, ਫੁੱਲਾਂ ਦੇ ਸੰਗ ਕੰਡੇ ਵੀ ਤਾਂ ਆਏ ਹਨ ਗੁਲਦਸਤੇ ਵਿਚ, ਮਾਰੂਥਲ ਜਾਂ ਦਰਿਆ ਅਕਸਰ ਹੁੰਦੇ ਪਿਆਰ ਦੇ ਰਸਤੇ ਵਿਚ। ਮਿਹਰਬਾਨੀ। ਵਾਹ ਵਾਹ ਵਾਹ, ਬਹੁਤ ਅੱਛੇ, ਬਹੁਤ ਬਹੁਤ ਪਿਆਰੀ ਰਚਨਾ ਹੈ। ਔਰ ਵਾਕਿਆ ਤੁਸੀਂ ਮਿਹਨਤ ਕਰਕੇ ਲਿਖਦੇ ਹੋ, ਔਰ ਮੈਨੂੰ ਲੱਗਦਾ ਉਹਦੇ ਨਾਲ ਦੂਜੀ ਗੱਲ ਜਿਹੜੀ ਤੁਹਾਡੇ ਆਪਣੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਹੋ ਗਈ ਤੁਹਾਡੇ ਕੋਲੋਂ, ਗੱਲ ਸਾਰੀ ਇਹ ਹੈ ਕਿ ਆਪਣਾ ਆਪਣੀ ਜਿਹੜੀ ਹੈਗੀ ਹੈ ਕਲਪਨਾ ਇਮੈਜੀਨੇਸ਼ਨ, ਉਹ ਤਾਂ ਸਾਰਾ ਕੁਛ ਹੁੰਦਾ ਹੀ ਹੈ ਇਨਸਾਨ ਦੇ ਕੋਲ, ਪਰ ਹੋਰ ਲੋਕਾਂ ਦਾ ਪੜ੍ਹਨਾ ਜਿਹੜਾ ਹੈਗਾ, ਪੜ੍ਹਿਆ ਜਾਣਾ ਜਿਹੜਾ ਹੈਗਾ, ਬਹੁਤ ਬਹੁਤ ਵੱਡੀ ਗੱਲ ਹੁੰਦੀ ਹੈ। ਔਰ ਤੁਸੀਂ ਆਪਣੇ ਸੁਭਾਅ ਦੇ ਵਿੱਚ ਹੀ ਪੜ੍ਹਨ ਤੋਂ ਹੀ ਲਿਖਣ ਲੱਗੇ ਹੋ, ਇੱਕ ਬਹੁਤ ਹੀ ਵੱਡੀ ਨਿਸ਼ਾਨੀ ਹੈ। ਨਹੀਂ ਤਾਂ ਲਿਖਣ ਵਾਲੇ ਜਿਹੜੇ ਲੋਕ ਨੇ, ਕੁਝ ਲੋਕ ਜਿਨ੍ਹਾਂ ਦਾ ਮੈਨੂੰ ਥੋੜ੍ਹਾ ਮੌਕਾ ਮਿਲਦਾ ਹੈ ਗੱਲਾਂ ਬਾਤਾਂ ਕਰਨ ਦਾ, ਉਹਨਾਂ ਦਾ ਸ਼ਾਇਦ ਉਹਨਾਂ ਪੜ੍ਹਨ ਵੰਨੀ ਧਿਆਨ ਨਹੀਂ ਰਹਿੰਦਾ ਜਿਨ੍ਹਾਂ ਲਿਖਣ ਵੰਨੀ ਚਲਾ ਜਾਂਦਾ। ਔਰ ਜਿਹੜੇ ਬਹੁਤ ਮੰਜੇ ਹੋਏ ਕਲਾਕਾਰ ਨੇ ਜਾਂ ਸ਼ਾਇਰ ਨੇ, ਉਹ ਬਹੁਤ ਪੜ੍ਹਦੇ ਨੇ। ਮੇਰੇ ਆਪਣੇ ਜਾਣਨ ਵਾਲਿਆਂ ਦੇ ਵਿੱਚੋਂ ਬਹੁਤ ਵੱਡੇ ਵੱਡੇ ਸ਼ਾਇਰ ਨੇ, ਬਹੁਤ ਲੀਜੈਂਡਰੀ ਨੇ ਕਈ ਤਾਂ। ਔਰ ਉਹਨਾਂ ਨਾਲ ਜਦੋਂ ਵੀ ਮੈਂ ਗੱਲ ਕਰਦਾ ਤਾਂ ਉਹ ਇਹੀ ਮੈਂ ਫਲਾਣੀ ਕਿਤਾਬ ਪੜ੍ਹ ਕੇ ਹਟਿਆ, ਮੈਂ ਅੱਜ ਤੱਕ ਹੁਣ ਇਹ ਬਹੁਤ ਸ਼ਾਨਦਾਰ ਲੱਗੀ। ਔਰ ਉਹ ਪੁਰਾਣੇ ਸ਼ਾਇਰਾਂ ਦੀ ਗੱਲ ਕਰੀਏ ਆਪਾਂ, ਗਾਲਬ ਸਾਹਿਬ ਬਹੁਤ ਵੱਡੇ ਸ਼ਾਇਰ ਸਨ, ਲੇਕਿਨ ਗਾਲਬ ਆਪਣੇ ਤੋਂ ਵੀ ਇੱਕ ਵੱਡੇ ਸ਼ਾਇਰ ਮੀਰ ਸਾਹਿਬ ਨੂੰ ਕਹਿੰਦੇ ਨੇ। ਜੇ ਮੀਰ ਦਾ ਇੱਕ ਇੱਕ ਸ਼ੇਰ ਵੀ ਮੈਨੂੰ ਮਿਲ ਜਾਵੇ ਤਾਂ ਮੇਰਾ ਜਿਹੜਾ ਸਾਰਾ ਦੀਵਾਨ ਹੈ, ਯਾਨੀ ਮੇਰੀ ਜਿਹੜੀ ਸਾਰੀ ਲਿਖਤ ਹੈ, ਉਹਨਾਂ ਦੇ ਇੱਕ ਸ਼ੇਰ ਦੇ ਬਰਾਬਰ ਹੈ। ਕਿਆ ਬਾਤ ਹੈ! ਕਿਸੇ ਵੱਡੇ ਸ਼ਾਇਰ ਨੂੰ ਕਿਸੇ ਵੱਡੇ ਸ਼ਾਇਰ ਵੱਲੋਂ ਇਸ ਕਿਸਮ ਦੇ ਅਲਫਾਜ਼ ਕਹੇ ਜਾਣੇ, ਕਿੱਡੀ ਵੱਡੀ ਗੱਲ ਹੈ, ਕਿੰਨੀ ਵੱਡੀ ਕਮਾਈ ਹੈ! ਕਿਆ ਬਾਤ ਹੈ! ਬਹੁਤ ਅੱਛੇ ਜੀ, ਹੋਰ ਕੀ ਕਹਿਣਾ ਚਾਹੋਗੇ ਜੀ? ਜਿੱਥੋਂ ਤੱਕ ਤੁਸੀਂ ਪੜ੍ਹਨ ਦੀ ਗੱਲ ਕੀਤੀ ਆ, ਕਿਉਂਕਿ ਜਦੋਂ ਆਪਾਂ ਕਾਫੀ ਚੀਜ਼ਾਂ ਪੜ੍ਹਦੇ ਹਾਂ, ਜੇ ਮੈਂ ਹੁਣ ਗਜ਼ਲ ਲਿਖਦਾ ਤਾਂ ਉਹਦੇ ਵਾਸਤੇ ਮੈਨੂੰ ਨਾਵਲ ਵੀ ਮੈਂ ਪੜ੍ਹਦਾ, ਕਹਾਣੀਆਂ ਵੀ ਪੜ੍ਹਦਾ, ਗਜ਼ਲ ਸੰਗ੍ਰਹਿ ਤਾਂ ਜੋ ਵੀ ਪੁਰਾਣੇ ਜਾਂ ਨਵੇਂ ਨੇ ਉਹ ਮੈਂ ਪੜ੍ਹਦੇ ਹੀ ਹਾਂ, ਕਵਿਤਾ ਵੀ ਪੜ੍ਹਦੇ ਹਾਂ, ਖੁੱਲੀ ਕਵਿਤਾ ਨਜ਼ਮ ਜੋ ਵੀ ਹੈ ਉਹ ਸਾਰਾ ਕੁਝ ਪੜ੍ਹਦੇ ਹਾਂ, ਤਾਂ ਫਿਰ ਕਾਫੀ ਕੁਝ ਦੇ ਵਿੱਚੋਂ ਤੁਹਾਨੂੰ ਇੱਕ ਰਚਨਾ ਜਿਹੜੀ ਉਹ ਨਿਕਲਦੀ ਹੈ ਵਧੀਆ ਤਰੀਕੇ ਦੀ। ਬਿਲਕੁਲ। ਜੇਕਰ ਤੁਸੀਂ ਪੜ੍ਹਦੇ ਨਹੀਂ ਤਾਂ ਤੁਹਾਡੇ ਕੋਲ ਜਿੰਨਾ ਕੁ ਹੈਗਾ
ਫਿਰ ਤੁਹਾਡਾ ਦਾਇਰਾ ਜਿੰਨਾ ਕਾ ਤੁਸੀਂ ਉਹੋ ਜਿਹਾ ਲਿਖਦੇ ਹੋ। ਚਲੋ ਇਹ ਤਾਂ ਸ਼ਰੋਤਿਆਂ ਨੇ ਤੈਅ ਕਰਨਾ ਹੁੰਦਾ ਜਾਂ ਪੜ੍ਹਨ ਵਾਲੇ ਪਾਠਕ ਨੇ ਤੈਅ ਕਰਨਾ ਹੁੰਦਾ ਵੀ ਕੌਣ ਕਿੱਥੇ ਜੇ ਖੜਾ। ਤੇ ਮੇਰੇ ਖਿਆਲ ਚ ਪੜ੍ਹਨ ਲਿਖਣ ਵਾਸਤੇ ਪੜ੍ਹਨਾ ਬਹੁਤ ਜ਼ਰੂਰੀ ਹੈ। ਲਿਖਣ ਵਾਸਤੇ ਕਿਸੇ ਵੱਡੇ ਸ਼ਾਇਰਾਂ ਨੂੰ ਸੁਣਨਾ, ਵੱਡੇ ਲੇਖਕਾਂ ਨੂੰ ਸੁਣਨਾ ਬਹੁਤ ਜ਼ਰੂਰੀ ਹੈ। ਜਿਵੇਂ ਹੁਣ ਮੈਂ ਇੱਥੇ ਜ਼ਿਕਰ ਕਰਦਾ ਵਿਜੇ ਵਿਵੇਕ ਜੀ ਦਾ ਸ਼ੇਅਰ ਆ, ਇੱਕ ਥਾਂ ਤੋਂ ਪਰਦਾ ਖਿੱਚ ਕੇ ਦੂਜੇ ਤੇ ਪਾਉਂਦਿਆਂ, ਇੱਕ ਥਾਂ ਤੋਂ ਪਰਦਾ ਖਿੱਚ ਕੇ ਦੂਜੇ ਤੇ ਪਾਉਂਦਿਆਂ, ਮੈਂ ਅਲਫ ਨੰਗਾ ਹੋ ਗਿਆ ਚਿਹਰਾ ਛਪਾਉਂਦਿਆਂ। ਇਸ ਤਰ੍ਹਾਂ ਜਦੋਂ ਤੁਸੀਂ ਪੜ ਫਿਰ ਦੁਹਰਾਇਓ ਜੀ, ਕਿਆ ਬਾਤ ਹੈ, ਵਾਹ। ਹਾਂਜੀ, ਇਹ ਵਿਜੇ ਵਿਵੇਕ ਜੀ ਦਾ ਸ਼ੇਅਰ ਆ ਇਹ ਵੀ, ਮੇਰਾ ਅੱਜ ਤੱਕ ਦਾ ਇਹ ਸਭ ਤੋਂ ਨੇੜੇ ਦਾ ਸ਼ੇਅਰ ਇਹ ਆ ਵੀ ਇਦੂ ਕਮਾਲ ਦੀ ਗੱਲ ਮੁਸ਼ਕਿਲ ਆ, ਹੋ ਨੀ ਸਕਦੀ ਹਨਾ। ਤੇ ਕਿੰਨਾ ਕੁਝ ਸਿੱਖਣ ਨੂੰ ਮਿਲਦਾ, ਸਹਿਜ ਦੀ ਇਹੀ ਖੂਬਸੂਰਤੀ ਆ ਵੀ ਮਤਲਬ ਤੁਹਾਨੂੰ ਉਹਦੇ ਚੋਂ ਸਿੱਖਣ ਨੂੰ ਮਿਲਦਾ ਫਿਰ ਜੇ ਤੁਸੀਂ ਪੜ੍ਹਦੇ ਹੋ ਉਹਨੂੰ। ਤੁਸੀਂ ਕਿਹਾ ਸੀ, ਦੁਬਾਰੇ ਸੁਣਾਓ, ਮੈਂ ਸੁਣਾਉਣ ਲੱਗਿਆ। ਇੱਕ ਥਾਂ ਤੋਂ ਪਰਦਾ ਖਿੱਚ ਕੇ ਦੂਜੇ ਤੇ ਪਾਉਂਦਿਆਂ, ਇੱਕ ਥਾਂ ਤੋਂ ਪਰਦਾ ਖਿੱਚ ਕੇ ਦੂਜੇ ਤੇ ਪਾਉਂਦਿਆਂ, ਮੈਂ ਅਲਫ ਨੰਗਾ ਹੋ ਗਿਆ ਚਿਹਰਾ ਛਪਾਉਂਦਿਆਂ। ਜਿਵੇਂ ਇਸੇ ਤਰ੍ਹਾਂ ਪਾਤਰ ਸਾਹਿਬ ਦੇ ਬਹੁਤ ਜ਼ਿਆਦਾ ਸ਼ਹਿਰ ਨੇ ਜਿਹੜੇ ਆਪਾਂ ਪੜ੍ਹਦੇ ਹਾਂ ਤੇ ਉਹ ਆਨੰਦ ਆਉਂਦਾ। ਜਿਵੇਂ ਉਹਨਾਂ ਦਾ ਇੱਕ ਸ਼ਹਿਰ ਆ, ਝੀਲ ਚ ਸੁੱਟੀ ਪਲ ਵਿਚ ਡੁੱਬ ਗਈ ਭਾਰੀ ਕਿਤਾਬ। ਝੀਲ ਚ ਸੁੱਟੀ ਪਲ ਵਿਚ ਡੁੱਬ ਗਈ ਭਾਰੀ ਕਿਤਾਬ, ਜਿਸ ਵਿਚ ਦਰਜ ਸਨ ਤਰਨ ਦੇ ਲੱਖਾਂ ਹਿਸਾਬ। ਹੁਣ ਤੁਸੀਂ ਮਤਲਬ ਇੱਕ ਸਾਹਿਤ ਦੀ ਖੂਬਸੂਰਤੀ ਦੇਖੋ ਵੀ ਆਪਾਂ ਨੂੰ ਕਿੰਨਾ ਕੁਝ ਸਿੱਖਣ ਨੂੰ ਦੇ ਕੇ ਜਾਂਦੀ ਹੈ। ਇੱਕ ਪਾਕਿਸਤਾਨੀ ਸ਼ਾਇਰ ਸੀ, ਮੈਂ ਉਹਦਾ ਉਹ ਮੈਂ ਮਤਲਬ 2001-2 ਦਾ ਮੇਰੇ ਇਹ ਸ਼ਹਿਰ ਯਾਦ ਆ। ਕਾਗਜ਼ ਉੱਤੇ ਘਿਓ ਸੀ ਇੱਕ ਰੁਪਈਏ ਦਾ, ਕਾਗਜ਼ ਉੱਤੇ ਘਿਓ ਸੀ ਇੱਕ ਰੁਪਈਏ ਦਾ, ਪਤਾ ਨੀ ਉਸਦੇ ਘਰ ਅੱਜ ਕੀ ਕੁਝ ਪੱਕਣਾ ਏ। ਜਿਹੜੇ ਇਹ ਸਿੱਧਾ ਗਰੀਬੀ ਨੂੰ ਹਿੱਟ ਕਰਦੀ ਆ, ਸੁਣਨ ਵਾਲੇ ਨੂੰ ਇੱਕ ਵਾਰੀ ਜੋ ਗਰੀਬੀ ਰੇਖਾ ਤੋਂ ਰਹਿ ਰਹੇ ਲੋਕ ਨੇ ਉਹਨਾਂ ਬਾਰੇ ਸੋਚਣ ਲਈ ਮਜਬੂਰ ਕਰਦੀ ਆ। ਸ਼ਾਇਰ ਦੀ ਲੇਖਕ ਦੀ ਇਹ ਇੱਕ ਜ਼ਿੰਮੇਵਾਰੀ ਹੁੰਦੀ ਆ ਵੀ ਉਹ ਸੋਚ ਪੈਦਾ ਕਰੇ, ਉਹ ਇੱਕ ਸਾਰਥਕ ਸੋਚ ਪੈਦਾ ਕਰੇ ਵੀ ਉਹਨਾਂ ਲੋਕਾਂ ਨੂੰ ਵੀ ਆਪਣੀ ਲੋੜ ਆ, ਉਹਨਾਂ ਲੋਕਾਂ ਬਾਰੇ ਵੀ ਆਪਾਂ ਲਿਖਣਾ ਜਿਹੜੇ ਮਤਲਬ ਗਰੀਬੀ ਭੋਗ ਰਹੇ ਨੇ ਜਾਂ ਗਰੀਬਾਂ ਦਾ ਗਰੀਬੀ ਦਾ ਦਰਦ ਹੰਢਾ ਰਹੇ ਨੇ। ਸੋ ਇੱਕ ਸੋਚ ਪੈਦਾ ਕਰਨੀ, ਅੱਜ ਦੇ ਲੱਚਰ ਪਣੇ ਤੋਂ ਹਟ ਕੇ, ਹਥਿਆਰਵਾਦ ਜਿਹੜਾ ਚੱਲ ਰਿਹਾ, ਹਥਿਆਰਾਂ ਦੇ ਗਾਣੇ ਚੱਲ ਰਹੇ ਨੇ ਜਾਂ ਕੁਛ ਸੋਸ਼ਲ ਮੀਡੀਆ ਤੇ ਰੀਲਾਂ ਵਗੈਰਾ ਚੱਲ ਰਹੀਆਂ ਨੇ, ਉਹਨਾਂ ਤੋਂ ਹਟ ਕੇ ਇੱਕ ਸੋਚ ਪੈਦਾ ਕਰਨੀ ਤਾਂ ਆਪਾਂ ਨੂੰ ਸਾਹਿਤ ਆ ਜਿਹੜਾ ਉਹ ਪੜ੍ਹਨਾ ਪਊ, ਸਾਹਿਤ ਦੇ ਲੜ ਲੱਗਣਾ ਪਊ। ਆਪਣੇ ਬੱਚਿਆਂ ਨੂੰ ਕਿਤਾਬਾਂ ਤੁਹਾਨੂੰ ਉਹਨਾਂ ਦੇ ਮੇਚ ਦੀਆਂ ਲਿਆ ਕੇ ਦੇਣੀਆਂ ਪੈਣਗੀਆਂ, ਤਾਂ ਉਹ ਇੱਕ ਪਾਸੇ ਇੱਕ ਹਟਣਗੇ, ਸਾਹਿਤ ਵੱਲ ਆਉਣਗੇ, ਉਹਨਾਂ ਦਾ ਜਿਹੜਾ ਜੀਵਨ ਆ ਉਹ ਆਉਣ ਵਾਲੇ ਸਮੇਂ ਚ ਖੁਸ਼ਗਵਾਰ ਹੋਊਗਾ। ਮਾਹੌਲ ਬਹੁਤ ਮੈਟਰ ਕਰਦਾ ਵੀ ਤੁਸੀਂ ਬੱਚੇ ਨੂੰ ਆਪਣੇ ਘਰ ਨੂੰ ਕਿਸ ਤਰ੍ਹਾਂ ਦਾ ਬਣਾਉਣਾ। ਸੋ ਕਿਤਾਬਾਂ ਦਾ ਘਰੇ ਆਉਣਾ ਬਹੁਤ ਜ਼ਰੂਰੀ ਹੈ ਤੇ ਉਹਨਾਂ ਦਾ ਪੜ੍ਹਿਆ ਜਾਣਾ ਬਹੁਤ ਜ਼ਰੂਰੀ ਹੈ। ਮਿਹਰਬਾਨੀ। ਬਿਲਕੁਲ ਜੀ, ਤੁਸੀਂ ਬਹੁਤ ਵੱਡੇ ਸ਼ਾਇਰ ਸੁਰਜੀਤ ਪਾਤਰ ਹੋਣਾ ਦਾ ਜ਼ਿਕਰ ਕੀਤਾ ਔਰ ਬਹੁਤ ਚੰਗਾ ਲੱਗਿਆ ਵੀ ਤੁਸੀਂ ਉਹਦਾ ਜ਼ਿਕਰ ਕੀਤਾ। ਸੁਰਜੀਤ ਪਾਤਰ ਹੋਣੀ ਮੇਰੇ ਯੂਨੀਵਰਸਿਟੀ ਦੇ ਟਾਈਮ ਵਿੱਚ ਮੇਰੇ ਤੋਂ ਇੱਕ ਸਾਲ ਪਿੱਛੇ ਸੀਗੇ,
ਤੇ ਸਾਡੇ ਡਿਪਾਰਟਮੈਂਟ ਵੱਲੋਂ ਕਿਧਰੇ ਬਾਹਰ ਟੂਰ ਗਿਆ ਸੀ ਤੇ ਪਹਿਲੀ ਵਾਰੀ ਉੱਥੇ ਸ਼ਾਮ ਨੂੰ ਜਦੋਂ ਮਹਿਫਲ ਸਜਣ ਲੱਗੀ ਤੇ ਉਹਦੇ ਵਿੱਚ ਸੁਰਜੀਤ ਪਾਤਰ ਨੂੰ ਕਿਹਾ ਗਿਆ ਕਿ ਤੁਸੀਂ ਆਪਣੀ ਨਜ਼ਮਾਂ ਸੁਣਾਓ। ਔਰ ਪਹਿਲੀ ਵਾਰੀ ਮੈਨੂੰ ਸੁਰਜੀਤ ਪਾਤਰ ਦੀਆਂ ਜਿਹੜੀਆਂ ਰਚਨਾਵਾਂ ਸੁਣਨ ਦਾ ਮੌਕਾ ਬਣਿਆ। ਬਹੁਤ ਸੋਹਣਾ, ਕਿਉਂਕਿ ਉਹਨਾਂ ਨੂੰ ਤਰਨਮ ਵੀ ਆਉਂਦਾ ਸੀ ਔਰ ਬਹੁਤ ਸੋਹਣਾ ਲਿਖਦੇ। ਲੇਕਿਨ ਵੱਡੀ ਗੱਲ ਇਹ ਹੈ, ਉਹਨਾਂ ਨੂੰ ਦੁਨੀਆਂ ਦੇ ਐਡੇ ਵੱਡੇ ਵੱਡੇ ਅਵਾਰਡ ਮਿਲੇ, ਇੰਨਾ ਉਹਨਾਂ ਨੇ ਸਾਹਿਤ ਸੋਹਣਾ ਲਿਖਿਆ, ਉਹਨਾਂ ਦੇ ਵਿੱਚ ਇਹ ਸਾਰੀ ਗੱਲ ਦੀ ਕਿਧਰੇ ਵੀ ਉਹਨਾਂ ਦੇ ਵਡੱਪਣ ਦੀ, ਉਹਨਾਂ ਦੇ ਵੱਡੇਪਣ ਦੀ, ਉਹਨਾਂ ਨੂੰ ਐਡੇ ਐਡੇ ਵੱਡੇ ਸਾਹਿਤਕ ਅਵਾਰਡ ਮਿਲੇ ਨੇ, ਭਾਰਤ ਦੇ ਵੱਡੇ ਤੋਂ ਵੱਡਾ ਇਨਾਮ ਜਿਹੜਾ ਹੈਗਾ ਉਹਨਾਂ ਨੂੰ ਮਿਲਿਆ, ਇਹ ਸਾਰਾ ਕੁਛ ਪ੍ਰਾਪਤੀ ਦੇ ਬਾਵਜੂਦ ਉਹਨਾਂ ਦੇ ਕੋਲ ਨਿਮਰਤਾ, ਉਹਨਾਂ ਦੇ ਕੋਲ ਸਹਿਜ, ਔਰ ਇਉਂ ਲੱਗਦਾ ਸੀ ਵੀ ਉਹ ਜਿਸ ਵੀ ਵਿਅਕਤੀ ਦੇ ਨਾਲ ਗੱਲ ਕਰਦੇ ਨੇ ਉਹ ਮਤਲਬ ਕਦੇ ਉਸਨੂੰ ਇਹ ਨਹੀਂ ਸੀ ਮਹਿਸੂਸ ਹੋਣ ਦਿੰਦੇ ਕਿ ਬਈ ਮੈਂ ਚੱਲਿਆ ਜਾਂ ਮੇਰਾ ਕੋਈ ਬਹੁਤ ਮਹੱਤਵਪੂਰਨ ਕੰਮ ਹੈ। ਜੇ ਉਹ ਕਿਸੇ ਗੱਲ ਦੇ ਵਿੱਚ ਰੁੱਝੇ ਨੇ ਤੇ ਗੱਲ ਕਰ ਰਹੇ ਨੇ ਤਾਂ ਜਿਹਦੇ ਨਾਲ ਗੱਲ ਕਰ ਰਹੇ ਨੇ ਉਹ ਹੀ ਉਹਨਾਂ ਲਈ ਓਡਾ ਹੀ ਵੱਡਾ ਵਿਅਕਤੀ ਹੈ, ਆਪਣੇ ਤੋਂ ਵੀ ਵੱਡਾ ਵਿਅਕਤੀ ਸਮਝਦੇ ਸਨ। ਇੱਕ ਬਹੁਤ ਬਹੁਤ ਵੱਡੇ ਗੁਣਾਂ ਵਾਲੀ ਗੱਲ ਹੈ। ਨਹੀਂ ਤਾਂ ਥੋੜੇ ਜਿਹੇ ਲੋਕਾਂ ਨੂੰ ਪ੍ਰਵਾਸ ਮਿਲ ਜਾਏ ਤੇ ਉਹ ਆਪਣੇ ਪਹਿਲੇ ਗੱਲ ਤੋਂ ਬਾਅਦ ਕਿਤੇ ਦੂਜੇ ਚੈਪਟਰ ਦੇ ਵਿੱਚ ਹੀ ਆ ਜਾਣ ਤਾਂ ਉਹਨਾਂ ਨੂੰ ਆਪਣੇ ਬਾਰੇ ਬਹੁਤ ਹੋਰ ਤਰ੍ਹਾਂ ਮਹਿਸੂਸ ਹੋਣਾ ਸ਼ੁਰੂ ਹੁੰਦਾ। ਔਰ ਫਿਰ ਜਿਹੜਾ ਉਹਨਾਂ ਦਾ ਵਿਹਾਰ ਹੈ ਉਹਦੇ ਵਿੱਚ ਵੀ ਕਈ ਕੁਛ ਨਜ਼ਰ ਆਉਂਦਾ। ਲੇਕਿਨ ਉਹਨਾਂ ਦੀ ਰੂਹ ਨੂੰ ਗੁਰੂ ਸ਼ਾਂਤੀ ਦੇਵੇ। ਅੱਜ ਉਹਨਾਂ ਦਾ ਜ਼ਿਕਰ ਚੱਲ ਰਿਹਾ, ਬਹੁਤ ਹੀ ਮੁਹੱਬਤ ਭਰੀ, ਬਹੁਤ ਹੀ ਪਿਆਰ ਭਰੀ ਰੂਹ ਸਨ ਉਹ। ਔਰ ਇੰਨੇ ਵੱਡੇ ਹੋਣ ਦੇ ਬਾਵਜੂਦ ਵੀ ਜਿਵੇਂ ਮੈਂ ਅਰਜ਼ ਕੀਤੀ ਸੀ ਵੀ ਉਹਨਾਂ ਦਾ ਸਹਿਜ, ਉਹਨਾਂ ਦਾ ਪਿਆਰ, ਉਹਨਾਂ ਦੀ ਨਿਮਰਤਾ, ਇਹ ਉਹਨਾਂ ਦੀ ਇੱਕ ਖਾਸ ਖਸੂਸੀਆਤ ਸੀ ਉਹਨਾਂ ਦੇ ਆਪਣੇ ਚਰਿੱਤਰ ਦੀ, ਜਿਹੜੀ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੈ। ਔਰ ਬਹੁਤ ਕੁਛ ਲਿਖ ਕੇ ਗਏ ਨੇ, ਉਹ ਬਹੁਤ ਵਧੀਆ ਲਿਖ ਕੇ ਗਏ ਨੇ। ਮੇਰੇ ਕੋਲ ਉਹਨਾਂ ਦੀਆਂ 5-6 ਕਿਤਾਬਾਂ ਸੀਗੀਆਂ। ਜਦੋਂ ਉਹਨਾਂ ਦੇ ਨਾਲ ਇਹ ਕੁਛ ਹੋਇਆ ਤਾਂ ਬਹੁਤ ਮਹਿਸੂਸ ਹੋਇਆ ਦਿਲ ਨੂੰ। ਔਰ ਕਿੰਨੇ ਦਿਨ ਮੈਂ ਸਿਰਫ ਉਹਨਾਂ ਦੀ ਕਵਿਤਾ ਦਾ ਪਾਠ ਹੀ ਕਰਦਾ ਰਿਹਾ। ਮੈਨੂੰ ਇਉਂ ਲੱਗਦਾ ਸੀ ਵੀ ਜਦੋਂ ਮੈਨੂੰ ਜ਼ਿਆਦਾ ਉਹਦੇ 'ਚ ਮਹਿਸੂਸ ਹੁੰਦਾ ਸੀ ਤੇ ਮੈਂ ਉਹਨਾਂ ਦੀ ਕਿਸੇ ਨਾ ਕਿਸੇ ਕਿਤਾਬ ਨੂੰ ਖੋਲ੍ਹ ਕੇ ਕੋਈ ਨਾ ਕੋਈ ਚੀਜ਼ ਪੜ੍ਹਨੀ ਸ਼ੁਰੂ ਕਰ ਦੇਣੀ। ਉਹਦੇ 'ਚ ਮੈਨੂੰ ਵੈਸੇ ਵੀ ਅਰਮਾਨ ਮਿਲਦਾ ਔਰ ਮੈਨੂੰ ਇਉਂ ਲੱਗਦਾ ਵੀ ਆਹ ਗੱਲ ਤਾਂ ਮੈਂ ਕਦੇ ਸ਼ਾਇਦ ਪੜ੍ਹੀ ਹੋਈ ਨਹੀਂ ਗੀ, ਸ਼ਾਇਦ ਇਸ ਤਰ੍ਹਾਂ ਕਦੇ ਨਹੀਂ ਪੜ੍ਹੀ ਜਾਂ ਇੱਦਾਂ ਕਦੀ ਸਮਝ ਨਹੀਂ ਆਈ। ਸੋ ਸ਼ਾਇਰ ਜਿਹੜੇ ਹੈਗੇ ਨੇ ਜਾਂ ਲੇਖਕ ਜਿਹੜੇ ਹੈਗੇ ਨੇ ਆਪਣੇ ਆਪ ਵਿੱਚ ਬਹੁਤ ਵਿਸ਼ੇਸ਼ ਹੁੰਦੇ ਨੇ ਸਾਡੇ ਸਮਾਜ ਵਿੱਚ। ਔਰ ਜਿਵੇਂ ਤੁਸੀਂ ਕਿਹਾ ਵੀ ਜਿਹੜਾ ਸਾਹਿਤ ਹੈ ਉਹ ਸਮਾਜ ਦਾ ਸ਼ੀਸ਼ਾ ਹੁੰਦਾ, ਸ਼ੀਸ਼ੇ ਤਾਂ ਹੁੰਦਾ ਹੀ ਹੁੰਦਾ, ਮੈਨੂੰ ਲੱਗਦੀ ਹੈ ਉਹ ਅਗਵਾਈ ਵੀ ਕਰਦਾ ਸ਼ੀਸ਼ਾ। ਤਾਂ ਚਲੋ ਜੋ ਕੁਛ ਤੁਸੀਂ ਹੁੰਦੇ ਹੋ ਉਹ ਤੁਹਾਨੂੰ ਦਿਖਾ ਦਿੰਦਾ, ਲੇਕਿਨ ਇਹ ਹੈ ਕਿ ਉਹਦਾ ਜਿਹੜਾ ਭਵਿੱਖੀ ਕੀ ਚੀਜ਼ਾਂ ਨੇ ਜਾਂ ਉਹਦੇ ਕੀ ਨੈਣ ਨਕਸ਼ ਨੇ ਉਹ ਵੀ ਇਹਨਾਂ ਲੇਖਕਾਂ 'ਤੇ
ਰਚਨਾ ਕਰਨ ਵਾਲਿਆਂ ਕੋਲੋਂ ਸਾਨੂੰ ਵੇਖਣ ਨੂੰ ਨਸੀਬ ਹੁੰਦੇ ਨੇ। ਬਹੁਤ ਚੰਗੀ ਗੱਲ ਹੈ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ। ਹੁਣ ਫਿਰ ਕੀ ਸੁਣਾ ਰਹੇ ਹੋ ਜੀ? ਹਾਂਜੀ, ਅਗਲੀ ਗਜ਼ਲ ਜੀ। ਪਰਿੰਦੇ ਪਰਿੰਦੇ ਪਿੰਜਰੇ ਪਾ ਉੱਡਣੇ ਦਾ ਵੱਲ ਦੱਸਦਾ ਹੈ। ਪਰਿੰਦੇ ਪਿੰਜਰੇ ਪਾ ਉੱਡਣੇ ਦਾ ਵੱਲ ਦੱਸਦਾ ਹੈ, ਖੜੀ ਕਰਕੇ ਸਮੱਸਿਆ ਫੇਰ ਉਸਦਾ ਹੱਲ ਦੱਸਦਾ ਹੈ। ਨਹੀਂ ਹੈ ਜਾਣਦਾ ਮੇਰੇ ਜੋ ਪੱਥਰ ਹੋਣ ਦੇ ਬਾਰੇ, ਨਹੀਂ ਹੈ ਜਾਣਦਾ ਮੇਰੇ ਜੋ ਪੱਥਰ ਹੋਣ ਦੇ ਬਾਰੇ, ਕਦੇ ਕਹਿੰਦਾ ਹਵਾ ਮੈਨੂੰ ਕਦੇ ਉਹ ਛੱਲ ਦੱਸਦਾ ਹੈ। ਨਸਰ ਕਰਦਾ ਹੀ ਹੋਵੇਗਾ ਕਿਸੇ ਦੇ ਕੋਲ ਭੇਦ ਮੇਰੇ, ਨਸਰ ਕਰਦਾ ਹੀ ਹੋਵੇਗਾ ਕਿਸੇ ਦੇ ਕੋਲ ਭੇਦ ਮੇਰੇ, ਜੋ ਹੋਰਾਂ ਦੀ ਮੇਰੇ ਕੋਲ ਆ ਹਰ ਇੱਕ ਗੱਲ ਦੱਸਦਾ ਹੈ। ਵਿਰੋਧ ਕਰੇ ਗੁਰਮ ਦਾ ਉਹ ਗੁਰਮ ਜਦ ਕੋਲ ਹੁੰਦਾ ਦੂਰ ਹੁੰਦਾ ਹੈ, ਵਿਰੋਧ ਕਰੇ ਗੁਰਮ ਦਾ ਉਹ ਗੁਰਮ ਜਦ ਦੂਰ ਹੁੰਦਾ ਹੈ, ਗੁਰਮ ਕੋਲੇ ਜਦੋਂ ਹੋਵੇ ਗੁਰਮ ਦੇ ਵੱਲ ਦੱਸਦਾ ਹੈ। ਅਗਲੀ ਗਜ਼ਲ ਦਾ ਮਤਲਬ ਪੇਸ਼ ਹੈ। ਮਿਹਰਬਾਨੀ ਜੀ। ਜਿੱਦੀ ਹੱਠੀ ਸਨਕੀ ਸਿਰੜੀ ਤੇ ਸੂਝਵਾਨ ਹੋ ਗਿਆ, ਜਿੱਦੀ ਹੱਠੀ ਸਨਕੀ ਸਿਰੜੀ ਤੇ ਸੂਝਵਾਨ ਹੋ ਗਿਆ, ਮੈਂ ਉਸਦੀ ਪੂਜਾ ਕੀ ਕੀਤੀ ਉਹ ਭਗਵਾਨ ਹੋ ਗਿਆ। ਜਿੱਦੀ ਹੱਠੀ ਸਨਕੀ ਸਿਰੜੀ ਤੇ ਸੂਝਵਾਨ ਹੋ ਗਿਆ, ਮੈਂ ਉਸਦੀ ਪੂਜਾ ਕੀ ਕੀਤੀ ਉਹ ਭਗਵਾਨ ਹੋ ਗਿਆ। ਸ਼ਹਿਰ ਦੇਖਣਾ, ਇਤਫਾਕਨ ਇਕੱਠੇ ਹੋ ਗਏ ਇੱਕ ਮਹਿਫਲ ਵਿੱਚ ਅਸੀਂ, ਇਤਫਾਕਨ ਇਕੱਠੇ ਹੋ ਗਏ ਇੱਕ ਮਹਿਫਲ ਵਿੱਚ ਅਸੀਂ, ਉਹ ਉੱਥੇ ਦੇਖ ਕੇ ਮੈਨੂੰ ਇਕਦਮ ਹੈਰਾਨ ਹੋ ਗਿਆ। ਮੈਂ ਤੈਨੂੰ ਛੱਡ ਦਿੱਤਾ ਹੈ ਇਕੱਲਾ ਤੇਰੇ ਕਹਿਣ ਤੇ, ਮੈਂ ਤੈਨੂੰ ਛੱਡ ਦਿੱਤਾ ਹੈ ਇਕੱਲਾ ਤੇਰੇ ਕਹਿਣ ਤੇ, ਮੇਰੇ ਬਿਨ ਜੀਣਾ ਦੱਸ ਕਿੰਨਾ ਹੁਣ ਆਸਾਨ ਹੋ ਗਿਆ। ਮੈਂ ਜਿਸ ਦੀ ਮਹਿਫਲ ਵਿੱਚ ਕਦੇ ਮੇਜ਼ਬਾਨ ਹੁੰਦਾ ਸੀ, ਮੈਂ ਜਿਸ ਦੀ ਮਹਿਫਲ ਵਿੱਚ ਕਦੇ ਮੇਜ਼ਬਾਨ ਹੁੰਦਾ ਸੀ, ਦੇਖ ਲੋ ਅੱਜ ਉਹਨਾਂ ਦੇ ਲਈ ਮੈਂ ਮਹਿਮਾਨ ਹੋ ਗਿਆ। ਜਿੱਦੀ ਹੱਠੀ ਸਨਕੀ ਸਿਰੜੀ ਤੇ ਸੂਝਵਾਨ ਹੋ ਗਿਆ, ਮੈਂ ਉਸਦੀ ਪੂਜਾ ਕੀ ਕੀਤੀ ਉਹ ਭਗਵਾਨ ਹੋ ਗਿਆ। ਮਿਹਰਬਾਨੀ। ਬਹੁਤ ਸੋਹਣੇ, ਬਹੁਤ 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 ਖੂਬਸੂਰਤ, ਬਹੁਤ ਸੋਹਣਾ ਲਿਖਦੇ ਹੋ, ਬਹੁਤ ਵਧੀਆ। ਇਹ ਜਿਹੜੀ ਤੁਹਾਡੀ ਇਹ ਗਜ਼ਲ ਸੰਗ੍ਰਹਿ ਹੈ, ਪਤਝੜ ਮਗਰੋਂ ਤੁਸੀਂ ਛਪਵਾਈ ਤੇ ਲੋਕਾਂ ਨੇ ਪੜ੍ਹੀ, ਉਹਨਾਂ ਕੋਲ ਪਹੁੰਚੀ, ਕੋਈ ਵੀ ਚੀਜ਼ ਜਿਹੜੀ ਲਿਖਤ ਵਿੱਚ ਆ ਜਾਂਦੀ ਹੈ ਉਹਦੀ ਇੱਕ ਵੱਖਰੀ ਮਹਿਮਾ ਹੁੰਦੀ ਹੈ। ਤੇ ਫਿਰ ਸਮੇਂ ਸਮੇਂ ਸਿਰ ਲੋਕ ਜਦੋਂ ਉਹਨਾਂ ਨੂੰ ਪੜ੍ਹਦੇ ਰਹਿੰਦੇ ਨੇ ਤੇ ਉਹਨਾਂ ਦੇ ਵਿੱਚੋਂ ਕੋਈ ਦਾਤ ਦੇਣ ਵਾਲੇ ਹੁੰਦੇ ਨੇ, ਕੁਝ ਗੱਲ ਕਹਿਣ ਵਾਲੇ ਹੁੰਦੇ ਨੇ, ਕੋਈ ਤੁਹਾਨੂੰ ਕੋਈ ਪੁੱਛਣਾ ਚਾਹੁੰਦੇ ਨੇ, ਕੋਈ ਦੱਸਣਾ ਚਾਹੁੰਦੇ ਨੇ, ਕੋਈ ਉਸ ਕਿਸਮ ਦਾ ਜਿਹੜਾ ਪਾਠਕਾਂ ਦੇ ਨਾਲ ਜਿਹੜਾ
ਜੋੜ ਵੇਲਾ ਹੈਗਾ ਉਸ ਤਰ੍ਹਾਂ ਉਹ ਬਣਨਾ ਸ਼ੁਰੂ ਹੋ ਜਾਂਦਾ। ਫਿਰ ਇਹ ਤੁਹਾਡਾ ਆਪਣਾ ਕੀ ਅਨੁਭਵ ਹੈ ਉਸ ਕਿਤਾਬ ਛਪਣ ਤੋਂ ਬਾਅਦ? ਕਿਤਾਬ ਛਪਣ ਤੋਂ ਬਾਅਦ ਇੱਕ ਗੱਲ ਮੇਰੀ ਜ਼ਿੰਮੇਵਾਰੀ ਹੈ ਜਿਹੜੀ ਥੋੜੀ ਜੀ ਹੋਰ ਵਧੀ ਆ, ਤੇ ਮੈਨੂੰ ਪੰਜਾਬੀ ਅਖਬਾਰਾਂ ਨੇ ਮਤਲਬ ਛਾਪਣਾ ਸ਼ੁਰੂ ਕੀਤਾ ਵੀ ਹਫਤੇ ਦੇ ਵਿੱਚ ਮਹੀਨੇ ਦੇ ਵਿੱਚ ਘੱਟੋ ਘੱਟ 3-4 ਵਾਰੀ ਮੈਂ ਵਧੀ ਪੰਜਾਬ ਦੇ ਵੱਡੇ ਅਖਬਾਰਾਂ ਦੇ ਵਿੱਚ ਛਾਪ ਰਿਹਾ। ਵਾਹ ਵਾਹ। ਤੇ ਉਹ ਚੀਜ਼ ਨੇ ਮੈਨੂੰ ਥੋੜਾ ਹੌਸਲਾ ਵੀ ਦਿੱਤਾ ਤੇ ਉਹਦੇ ਨਾਲ ਫੋਨ ਕਾਲ ਵਗੈਰਾ ਆਉਂਦੇ ਨੇ ਜਿਹੜੇ ਪੁਰਾਣੇ ਜਿਹਨੇ ਲਿਖਦੇ ਆ, ਜੋ ਵੀ ਕੋਈ ਕਮੀ ਹੁੰਦੀ ਆ ਉਹ ਵੀ ਦੱਸਦੇ ਆ, ਜ਼ਿਆਦਾਤਰ ਜਿਹੜੇ ਪ੍ਰਸ਼ੰਸਾ ਵੀ ਕਰਦੇ ਆ ਵੀ 1 ਸਾਲ ਹੋ ਗਿਆ ਹੁਣ, ਮਤਲਬ ਹਰ ਦੂਜੇ ਤੀਜੇ ਦਿਨ ਮੈਂ ਕਿਸੇ ਨਾ ਕਿਸੇ ਅਖਬਾਰ ਦੇ ਵਿੱਚ ਜਾਂ ਕਿਸੇ ਨਾ ਕਿਸੇ ਮੈਗਜ਼ੀਨ ਦੇ ਵਿੱਚ ਮੈਨੂੰ ਛਾਪਦੇ ਆ, ਤੇ ਉਹਦਾ ਮੈਨੂੰ ਕਾਫੀ ਜਿਹੜਾ ਹੁਲਾਰਾ ਉਹ ਮਿਲਿਆ। ਜਿਵੇਂ ਹੁਣ ਪਿਛਲੇ ਐਤਵਾਰ ਅਜੀਤ ਨੇ ਮੈਨੂੰ, ਰੋਜ਼ਾਨਾ ਅਜੀਤ ਪੰਜਾਬੀ ਅਖਬਾਰ ਨੇ ਮੈਨੂੰ ਛਾਪਿਆ, ਉਹਦੇ ਵਿੱਚ ਮੇਰੀ ਇੱਕ ਗਜ਼ਲ ਛਪੀ ਸੀ ਤੇ ਉਹਦੇ ਵਿੱਚ ਵੀ ਮੈਨੂੰ ਸਾਰਾ ਦਿਨ ਫੋਨ ਕਾਲ ਆਉਂਦੇ ਰਹੇ, ਕੁਛ ਮੇਰੇ ਜਿਹੜੇ ਪਹਿਲਾਂ ਦੇ ਜਾਣਦੇ ਸੀ ਉਹਨਾਂ ਵੱਲੋਂ ਵੀ ਆਏ, ਜਿਹੜੇ ਨਵੇਂ ਜਿਹਨਾਂ ਨੂੰ ਮੈਂ ਮਤਲਬ ਨਹੀਂ ਜਾਣਦਾ ਸੀ ਉਹਨਾਂ ਵੱਲੋਂ ਵੀ ਕਾਲ ਕੀਤੀਆਂ ਗਈਆਂ। ਜਿਵੇਂ ਸਭ ਤੋਂ ਜ਼ਿਕਰਯੋਗ ਸੀ ਵੀ ਅਕਾਲੀ ਪੱਤਰਿਕਾ ਜਿਹੜਾ ਅਖਬਾਰ ਛਪਦਾ, ਉਹਨਾਂ ਦੇ ਸੰਪਾਦਕ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ, ਇੱਕ ਨਵੇਂ ਬੰਦੇ ਲਈ ਇਸ ਤਰ੍ਹਾਂ ਦੀ ਗੱਲਬਾਤ ਹੋਣੀ, ਔਰ ਬਹੁਤ ਹੀ ਭਾਵਪੂਰਨ ਤੇ ਅਰਥਪੂਰਨ ਗੱਲਬਾਤ ਸੀ ਉਹ, ਜਿਹਦੇ ਚੋਂ ਉਹਨਾਂ ਨੇ ਕਹਿੰਦਾ ਵੀ ਸਾਡਾ ਜ਼ਿੰਦਗੀ ਦਾ ਉਹਨਾਂ ਨੇ ਤਜਰਬਾ ਸਾਂਝਾ ਕੀਤਾ ਵੀ ਜੇ ਹੁਣ ਤੁਸੀਂ ਇੱਧਰ ਆਏ ਹੋ ਤਾਂ ਤੁਹਾਡਾ ਇਹ ਛੋਟਾ ਕੰਮ ਨਹੀਂ ਹੈਗਾ, ਇਹਨੂੰ ਇੱਕ ਪੂਰੇ ਜ਼ਿੰਮੇਵਾਰੀ ਵਾਲੇ ਕੰਮ ਵਜੋਂ ਲਓ ਤੇ ਕਰੋ, ਲੋਕ ਵੀ ਤੁਹਾਨੂੰ ਹੌਲੀ ਹੌਲੀ ਜਦੋਂ ਤੁਸੀਂ ਮਿਹਨਤ ਕਰੋਗੇ, ਜਿਵੇਂ ਜਿਵੇਂ ਮਿਹਨਤ ਕਰੋਗੇ ਜਿੰਨਾ ਗੁੜ ਪਾਓਗੇ ਉਨਾ ਮਿੱਠਾ ਹੋਊਗਾ। ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ, ਹੋਰ ਵੀ ਬਹੁਤ ਪੂਰੇ ਪੰਜਾਬ ਦੇ ਵਿੱਚੋਂ ਮਤਲਬ ਫੋਨ ਆਉਂਦੇ ਰਹੇ ਸਾਰਾ ਦਿਨ, ਮੈਂ ਸੰਡੇ ਵਾਲੇ ਦਿਨ ਬਿਜੀ ਰਿਹਾ, ਕੱਲ ਵੀ ਕੱਲ ਮੰਡੇ ਸੀ ਤੇ ਕੱਲ ਵੀ ਮੈਂ ਫੋਨ ਕਾਲ ਸੁਣਦਾ ਰਿਹਾ। ਜਾਣੀ ਤੁਹਾਡੀ ਗੱਲ ਆ ਜਿਹੜੀ ਸ਼ਬਦਾਂ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਆ, ਜੇਕਰ ਸ਼ਬਦਾਂ ਨੂੰ ਤੁਸੀਂ ਪਿਆਰ ਕਰਦੇ ਹੋ, ਉਹਨਾਂ ਨੂੰ ਤਰਤੀਬ ਦਿੰਦੇ ਹੋ ਵੀ ਉਹ ਲੋਕ ਪੱਖੀ ਹੋਣਗੇ, ਤਾਂ ਜਿਹੜਾ ਸਮਾਜ ਆ ਉਹ ਤੁਹਾਨੂੰ ਦੁੱਗਣਾ ਕਰਕੇ ਮੋੜਦਾ, ਮਤਲਬ ਜਿੰਨੀ ਤੁਸੀਂ ਮਿਹਨਤ ਕਰਦੇ ਹੋ ਉਹਦਾ ਫਲ ਤੁਹਾਨੂੰ ਮਿਲਦਾ। ਇਸ ਬਾਰੇ ਮੈਂ ਮੇਰੀ ਇਹ ਵਿਚਾਰ ਨੇ ਜਾਂ ਮੈਂ ਇਹ ਮਹਿਸੂਸ ਕਰਦਾ ਅੱਜ ਕੱਲ। ਬਹੁਤ ਬਹੁਤ ਹੀ ਚੰਗਾ ਲੱਗਿਆ ਤੁਹਾਡੇ ਕੋਲੋਂ ਇਹ ਸਾਰੀਆਂ ਗੱਲਾਂ ਸੁਣ ਕੇ, ਔਰ ਸੱਚੀ ਮੁੱਚੀ ਜਦੋਂ ਤੁਹਾਡੀ ਕਲਮ ਨੂੰ ਇਸ ਕਿਸਮ ਦਾ ਮਾਹੌਲ ਮਿਲਦਾ, ਇਸ ਕਿਸਮ ਦੀ ਸਪੋਰਟ ਮਿਲਦੀ ਹੈ, ਤੁਸੀਂ ਅਖਬਾਰਾਂ ਵਿੱਚ ਛਪਦੇ ਹੋ, ਤੁਹਾਡੀਆਂ ਗੱਲਾਂ ਹੁੰਦੀਆਂ ਨੇ ਸਹਿ ਸਭਾਵਾਂ ਵਿੱਚ, ਤੁਹਾਡੀ ਪੁਸਤਕ ਜਿਹੜੀ ਹੈਗੀ ਹੈ ਉਹਨੂੰ ਪੇਸ਼ ਕੀਤਾ ਜਾਂਦਾ, ਵੇਖਿਆ ਜਾਂਦਾ, ਸੁਣਿਆ ਜਾਂਦਾ, ਅਸਲ ਵਿੱਚ ਮੈਨੂੰ ਲੱਗਦੀ ਹੈ ਸ਼ਾਇਰੀ ਦਾ ਇੱਕ ਬਹੁਤ ਵੱਡਾ ਪੱਖ ਜਿਹੜਾ ਹੈਗਾ ਉਹ ਇਹ ਵੀ ਹੈ ਵੀ ਜਦੋਂ ਤੁਹਾਨੂੰ ਸਹੀ ਦਾਦ ਮਿਲਦੀ ਹੈ ਨਾ, ਉਹਦੇ ਵਿੱਚ ਸਾਰਾ ਕੁਛ ਹੀ ਹੈ। ਚਲੋ ਚੰਗੇ ਕਹਿਣ ਵਾਲੇ ਵੀ ਹੁੰਦੇ ਨੇ, ਔਰ ਉਹਦੇ ਵਿੱਚ ਜਿਹੜੇ ਮੈਚਿਓਰਡ ਕਲਮਾਂ ਵਾਲੇ ਹੁੰਦੇ ਨੇ, ਜਿਹੜੇ ਵੈਸੇ ਵੀ ਕੁਛ ਤਾਂ ਜੈਲਸੀ ਵਾਲੇ ਹੁੰਦੇ ਨੇ, ਕੁਛ ਉਹ ਹੁੰਦੇ ਨੇ ਵੀ ਨਹੀਂ ਭਾਈ ਇਸ ਕਲਮ ਕੋਲ ਲਿਖਣ ਦਾ ਜਿਹੜਾ ਹੈਗਾ ਬਹੁਤ ਵੱਖਰਾ ਅੰਦਾਜ਼ ਹੈ,
ਇਹਦਾ ਇੱਕ ਆਹ ਸ਼ੇਅਰ ਪੜ੍ਹ ਕੇ ਮੈਨੂੰ ਬਹੁਤ ਚੰਗਾ ਲੱਗਿਆ। ਉਹ ਚਾਹੁੰਦੇ ਨੇ ਤੁਹਾਨੂੰ ਵੀ ਤੁਸੀਂ ਉਸ ਤੋਂ ਅਗਲੀ ਪੈਦਾਨ, ਤੁਸੀਂ ਉਸ ਤੋਂ ਅਗਲੇ ਲੈਵਲ ਤੱਕ ਪਹੁੰਚੋ, ਤੇ ਉਹ ਜਿਹੜੀ ਉਹਨਾਂ ਦੀ ਵਿਸ਼ ਹੁੰਦੀ ਹੈ, ਜਿਹੜੀ ਉਹਨਾਂ ਦੀ ਸਪੋਰਟ ਹੁੰਦੀ ਹੈ ਤੁਹਾਡੇ ਨਾਲ, ਉਹ ਫਿਰ ਤੁਹਾਨੂੰ ਬਹੁਤ ਇਨਕਰੇਜ ਕਰਦੀ ਹੈ। ਤੇ ਮਨੁੱਖ ਦੇ ਵਿੱਚ ਹੈਗਾ ਹੀ ਹੈ ਵੀ ਜਦੋਂ ਜਿਹੜੀ ਵੀ ਚੀਜ਼ ਤੁਹਾਨੂੰ ਪ੍ਰੋਤਸਾਹਨ ਦਿੰਦੀ ਹੈ, ਤੁਹਾਨੂੰ ਵਡਿਆਈ ਦਿੰਦੀ ਹੈ, ਤੁਹਾਨੂੰ ਪ੍ਰਸ਼ੰਸਾ ਦਿੰਦੀ ਹੈ, ਤੁਸੀਂ ਉਹ ਕੰਮ ਜਦੋਂ ਤੁਸੀਂ ਕਰਦੇ ਹੋ, ਤੁਹਾਨੂੰ ਅਕਾਓ ਨਹੀਂ ਹੁੰਦਾ, ਥਕਾਓ ਨਹੀਂ ਹੁੰਦਾ, ਤੁਹਾਨੂੰ ਸਗੋਂ ਚਾਅ ਚੜ੍ਹੀ ਜਾਂਦਾ ਵੀ ਲਓ ਆਹ ਗੱਲ ਵੀ ਮੈਨੂੰ ਇਉਂ ਸੁਣਨ ਨੂੰ ਮਿਲੀ, ਮੇਰੇ ਬਾਰੇ ਆਹ ਗੱਲ ਕਹੀ ਗਈ। ਔਰ ਆਦਾਨ ਪ੍ਰਦਾਨ ਇਸੇ ਨੂੰ ਕਹਿੰਦੇ ਨੇ, ਮੇਰੇ ਖਿਆਲ ਬਹੁਤ ਅੱਛੀ ਗੱਲ ਹੈ। ਔਰ ਤੁਸੀਂ ਉਹਨੂੰ ਸਾਰੇ ਕੁਛ ਨੂੰ ਡਿਜ਼ਰਵ ਕਰਦੇ ਹੋ, ਐਸੀ ਗੱਲ ਨਹੀਂ। ਇਹ ਉਹਨਾਂ ਨੂੰ ਹੀ ਇਸ ਕਿਸਮ ਦੀਆਂ ਚੀਜ਼ਾਂ ਨਸੀਬ ਹੁੰਦੀਆਂ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਇਸ ਕਿਸਮ ਦੇ ਭਾਵ ਹੁੰਦੇ ਨੇ, ਅੰਦਾਜ਼ ਹੁੰਦੇ ਨੇ। ਜੀ ਬਹੁਤ ਚੰਗਾ ਲੱਗ ਰਿਹਾ, ਔਰ ਤੁਹਾਡੀਆਂ ਗੱਲਾਂ ਬਾਤਾਂ ਸੁਣ ਕੇ ਅੱਜ ਹੋਰ ਵੀ ਲੱਗਦਾ, ਮੈਨੂੰ ਲੱਗਦੀ ਹੈ ਸੁਣਨ ਵਾਲੇ ਜਿਹੜੇ ਸਰੋਤਿਆਂ ਦੇ ਵਿੱਚ ਬੈਠੇ ਹੋਏ ਕਲਮਾਂ ਵਾਲੇ ਨੇ, ਉਹਨਾਂ ਨੂੰ ਵੀ ਇਹ ਇੱਕ ਕਿਸਮ ਦਾ ਲੱਗੇਗਾ ਕਿ ਲਓ ਜੀ ਜੇ ਅਸੀਂ ਵੀ ਕੋਸ਼ਿਸ਼ ਕਰੀਏ ਤੇ ਖੌਰੇ ਸਾਨੂੰ ਵੀ ਇਸ ਕਿਸਮ ਦੀ ਜਿਹੜੀ ਦਾਦ ਹੈ ਉਹ ਮਿਲੇਗੀ, ਜਾਂ ਇਸ ਕਿਸਮ ਦਾ ਜਿਹੜਾ ਮੰਚ ਹੈਗਾ ਉਹ ਮਿਲੇਗਾ। ਮਿਹਰਬਾਨੀ ਜੀ, ਹੋਰ ਕੀ ਕਹਿਣਾ ਚਾਹੋਗੇ ਤੇ ਕੀ ਸੁਣਾਉਣਾ ਚਾਹੋਗੇ? ਤੁਸੀਂ ਗੱਲ ਕੀਤੀ ਆ ਵੀ ਹੌਸਲਾ ਅਫਜਾਈ ਨਾਲ ਜਿਹੜਾ ਸ਼ਾਬਾਸ਼ ਮਿਲਦੀ ਆ ਉਹਦੇ ਨਾਲ ਫਰਕ ਪੈਂਦਾ। ਆਪਣੀ ਹਾਕੀ ਟੀਮ ਇਸ ਵਾਰ ਓਲੰਪਿਕ ਦੇ ਵਿੱਚੋਂ ਮੈਡਲ ਲੈ ਕੇ ਆਈ ਆ। ਉਹਨਾਂ ਦੇ ਕੋਚ ਸਾਹਿਬ ਵੱਲੋਂ ਉਹਨਾਂ ਨੂੰ ਇੱਕ ਹੀ ਗੱਲ ਕਹੀ ਹੋਈ ਸੀ, ਹੋਰ ਵੀ ਤਕਨੀਕ ਵਗੈਰਾ ਜੋ ਵੀ ਸਿਖਾਇਆ ਹੋਇਆ ਸੀ, ਇੱਕ ਗੱਲ ਕਹੀ ਹੋਈ ਸੀ ਵੀ ਜਿਹੜਾ ਤੁਹਾਡਾ ਸਾਥੀ ਆ ਤੁਹਾਡੇ ਨਾਲ ਖੇਡ ਰਿਹਾ, ਜੇਕਰ ਤੁਸੀਂ ਉਹਦੀ ਪ੍ਰਸ਼ੰਸਾ ਨਹੀਂ ਕਰਦੇ, ਅਸੀਂ ਵਾਹ ਵਾਹ ਨਹੀਂ ਕਰਦੇ, ਤਾਂ ਉਹ ਵਧੀਆ ਨਹੀਂ ਖੇਡ ਸਕਦਾ ਚਾਹੇ ਜਿੱਡਾ ਮਰਜ਼ੀ ਪਲੇਅਰ। ਜਦੋਂ ਉਹਨੂੰ ਤੁਸੀਂ ਕਹੋਗੇ ਵੀ ਹਾਂ ਬਹੁਤ ਵਧੀਆ, ਸਾਰੇ ਜਾਣੇ ਜਿੰਨੇ ਖੇਡਦੇ ਆ ਬਾਕੀ ਸਾਰੇ ਸਪੋਰਟ ਕਰਨਗੇ ਇੱਕ ਦੂਜੇ ਨੂੰ ਵੀ ਹਾਂ ਬਹੁਤ ਵਧੀਆ ਜਾ ਰਿਹਾ, ਫੇਰ ਉਹਦੀ ਪਰਫੋਰਮੈਂਸ ਆ ਉਹਦੇ ਵਿੱਚ ਨਿਖਾਰ ਆਵੇਗਾ। ਸੋ ਇਸ ਤਰ੍ਹਾਂ ਮੇਰੇ ਖਿਆਲ ਚ ਸ਼ਾਬਾਸ਼ ਤਾਂ ਹਰ ਇੱਕ ਲਈ ਬਹੁਤ ਜ਼ਰੂਰੀ ਆ ਅੱਗੇ ਵਧਣ ਵਾਸਤੇ, ਸਹੀ ਗਾਈਡੈਂਸ ਤੇ ਨਾਲ ਸਹੀ ਤਰੀਕੇ ਦੀ ਸ਼ਾਬਾਸ਼। ਐਵੇਂ ਜਿਵੇਂ ਸੋਸ਼ਲ ਮੀਡੀਆ ਤੇ ਵਾਹ ਵਾਹ ਹੁੰਦੀ ਆ ਉਹ ਤੋਂ ਖੈਰ ਬਚਣਾ ਚਾਹੀਦਾ, ਆਪ ਨੂੰ ਵੀ ਦੇਖਣਾ ਚਾਹੀਦਾ ਵੀ ਇਹ ਵਾਹ ਵਾਹ ਸਹੀ ਰੂਪ ਤੇ ਹੋ ਰਹੀ ਆ ਜਾਂ ਵੈਸੇ ਹੀ ਹੋ ਰਹੀ ਆ। ਸੋ ਸਾਰੇ ਵਿੱਚੋਂ ਸਹੀ ਕੱਢਣਾ ਉਹ ਇੱਕ ਔਖਾ ਕੰਮ ਆ, ਜਿਹੜੇ ਕੱਢ ਜਾਂਦੇ ਨੇ ਉਹ ਮੇਰੇ ਖਿਆਲ ਚ ਕੁਝ ਨਾ ਕੁਝ ਲੈ ਡਿੱਗਦੇ ਨੇ। ਚਲੋ ਆਪਾਂ ਅਗਲੀ ਜਿਹੜੀ ਗਜ਼ਲ ਆ ਉਹਦੇ ਤੇ ਨਜ਼ਰ ਮਾਰ ਲੈਂਦੇ ਆ। ਜ਼ਰੂਰ ਜੀ, ਹਾਂਜੀ, ਮਤਲਬ ਪੇਸ਼ਾ ਸਾਜਿਸ਼ ਨਾਲ ਬਾਜ਼ਾਰ ਬਾਰੇ ਗੱਲ ਕਰਦੇ ਆ ਆਪਾਂ, ਬਾਜ਼ਾਰ ਦਾ ਹੁਣ ਕੀ ਰੂਪ ਹੋ ਚੁੱਕਿਆ, ਬਾਜ਼ਾਰ ਕਿਵੇਂ ਆਪਣੇ ਬੱਚਿਆਂ ਨੂੰ ਪ੍ਰਭਾਵਿਤ ਕਰਦਾ, ਕਿਵੇਂ ਜਿਹੜੀ ਲੋੜ ਵੀ ਹੈ ਨੀ ਚੀਜ਼ ਦੀ ਉਹ ਆਪਣੇ ਘਰੇ ਸਿੱਟ ਜਾਂਦਾ, ਆਪਾਂ ਬਿਨਾਂ ਲੋੜ ਤੋਂ ਇੱਕ ਮਸ਼ਹੂਰੀ ਦੇ ਜਾਂ ਐਡ ਦੇ ਸਿਰ ਤੇ ਉਹ ਚੀਜ਼ ਨੂੰ ਘਰੇ ਲੈ ਆਉਂਦੇ ਹਾਂ, ਜਿਹਦੇ ਕਰਕੇ ਮੇਰੇ ਖਿਆਲ ਚ ਮਿਡਲ ਫੈਮਿਲੀ ਆ ਉਹ ਇੱਕ ਤਰ੍ਹਾਂ ਲੜਖੜਾ ਵੀ ਜਾਂਦੀ ਆ ਆਰਥਿਕ ਪੱਖੋਂ। ਸੋ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਾਜਿਸ਼ ਨਾਲ ਬੜਾ ਕੁਝ ਉਹਨਾਂ ਦੇ ਮਨ ਵਿੱਚ ਭਰ ਦਿੰਦਾ ਹੈ, ਸਾਜਿਸ਼ ਨਾਲ ਬੜਾ ਕੁਝ ਉਹਨਾਂ ਦੇ ਮਨ ਵਿੱਚ ਭਰ ਦਿੰਦਾ ਹੈ, ਹੁਣ ਬਾਜ਼ਾਰ ਮੇਰੇ ਵਿਰੁੱਧ ਮੇਰੇ ਹੀ ਬੱਚੇ ਕਰ ਦਿੰਦਾ ਹੈ। ਵਾਹ ਵਾਹ, ਕਿੰਨਾ ਉੱਚਾ ਉੱਡਣਾ
ਇਹ ਤਾਂ ਪੰਛੀ ਨੇ ਹੈ ਤੈਅ ਕਰਨਾ ਸਹੀ ਕਿੰਨਾ ਉੱਚਾ ਉੱਡਣਾ ਇਹ ਤਾਂ ਪੰਛੀ ਨੇ ਹੈ ਤੈਅ ਕਰਨਾ ਮੌਲਾ ਹਰ ਪੰਛੀ ਨੂੰ ਅੰਬਰ ਦਿੰਦਾ ਹੈ ਭਰ ਦਿੰਦਾ ਹੈ ਵਾਹ ਵਾਹ ਆਪਣਾ ਨਜ਼ਰੀਆ ਤਾਂ ਆਪ ਬਣਾਉਣਾ ਪੈਂਦਾ ਹੈ ਸਭ ਨੂੰ ਆਪਣਾ ਨਜ਼ਰੀਆ ਤਾਂ ਆਪ ਬਣਾਉਣਾ ਪੈਂਦਾ ਹੈ ਸਭ ਨੂੰ ਉਹ ਇੱਕ ਵਾਰੀ ਤਾਂ ਸਭ ਨੂੰ ਜ਼ਹਿਨ ਦਿੰਦਾ ਹੈ ਨਜ਼ਰ ਦਿੰਦਾ ਹੈ ਜਗਜੀਤ ਗੁਰਮ ਨੂੰ ਜੀਵਨ ਦੇ ਅਰਥ ਸਮਝ ਆ ਜਾਣ ਉਦੋਂ ਜਗਜੀਤ ਗੁਰਮ ਨੂੰ ਜੀਵਨ ਦੇ ਅਰਥ ਸਮਝ ਆ ਜਾਣ ਉਦੋਂ ਸੁੱਕਦਾ ਹੋਇਆ ਰੁੱਖ ਜਦੋਂ ਵੀ ਟੀਸੀ ਨੂੰ ਲਗਰ ਦਿੰਦਾ ਹੈ ਸਾਜਿਸ਼ ਨਾਲ ਬੜਾ ਕੁਝ ਉਹਨਾਂ ਦੇ ਮਨ ਵਿੱਚ ਭਰ ਦਿੰਦਾ ਹੈ ਹੁਣ ਬਾਜ਼ਾਰ ਮੇਰੇ ਵਿਰੁੱਧ ਮੇਰੇ ਹੀ ਬੱਚੇ ਕਰ ਦਿੰਦਾ ਹੈ ਮਿਹਰਬਾਨੀ ਬਹੁਤ ਅੱਛੇ ਆ ਜੀ ਆਪਾਂ ਗੱਲਾਂ ਗੱਲਾਂ ਦੇ ਵਿੱਚ ਸਮਾਲੋਚਨਾ ਜਿਹਨੂੰ ਆਲੋਚਨਾ ਕ੍ਰਿਟੀਸਿਜ਼ਮ ਕਹਿੰਦੇ ਨੇ ਉਹ ਵੀ ਬਹੁਤ ਲਾਜ਼ਮੀ ਹੈ ਕਿਉਂਕਿ ਵਾਹ ਵਾਹ ਵੀ ਮਿਲਦੀ ਰਹਿੰਦੀ ਹੈ ਉਹ ਤਾਂ ਆਮ ਤੌਰ ਤੇ ਮਿਲਦੀ ਰਹਿੰਦੀ ਹੈ ਮੈਨੂੰ ਇਉਂ ਲੱਗਦਾ ਵੀ ਅੱਜ ਉਹ ਸੋਸ਼ਲ ਮੀਡੀਏ ਦਾ ਸਮਾਂ ਕਾਫੀ ਲੋਕ ਜਦੋਂ ਲਿਖਣਾ ਸ਼ੁਰੂ ਕਰਦੇ ਨੇ ਬਜਾਏ ਇਸ ਦੇ ਕਿ ਥੋੜਾ ਉਡੀਕ ਕਰਕੇ ਕਿਸੇ ਨੂੰ ਵਿਖਾ ਕੇ ਕਿਸੇ ਦੀ ਰਾਇ ਲੈ ਕੇ ਫਿਰ ਉਸ ਰਚਨਾ ਨੂੰ ਤੁਸੀਂ ਉਸ ਮੰਚ ਦੇ ਉੱਪਰ ਲੈ ਕੇ ਆਓ ਦੀ ਬਜਾਏ ਉਹ ਲਿਖਿਆ ਤੇ ਕਾਲ ਕਾਲ ਵਿੱਚ ਹੀ ਅਗਲੇ ਪਾਸੇ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਉਹਨੂੰ ਦੇ ਦੇਣਾ ਔਰ ਇਉਂ ਵੀ ਲੱਗਦਾ ਆਪਾਂ ਨੂੰ ਵੀ ਸਾਰੇ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਆਲੋਚਨਾ ਦੀ ਵੀ ਸਮਝ ਨਹੀਂ ਹੁੰਦੀ ਗੀ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਇਸ ਰਚਨਾ ਨੂੰ ਅਵੈਲੂਏਟ ਕਿਵੇਂ ਕਰਨਾ ਜਾਂ ਕ੍ਰਿਟੀਸਿਜ਼ਮ ਦੇ ਵੀ ਕੁਝ ਪ੍ਰਿੰਸੀਪਲਸ ਹੁੰਦੇ ਨੇ ਇਉਂ ਨਹੀਂ ਹੁੰਦਾ ਗਾ ਉਹਦੇ ਚ ਸਾਰਾ ਕੁਝ ਤੇ ਉਹ ਕਈ ਵਾਰੀ ਜਿਨ੍ਹਾਂ ਦਾ ਆਪਣਾ ਕੋਈ ਆਧਾਰ ਵੀ ਨਹੀਂ ਹੁੰਦਾ ਤੇ ਫਿਰ ਉਹਨਾਂ ਨੂੰ ਓਪਰੀ ਓਪਰੀ ਬੱਲੇ ਬੱਲੇ ਮਿਲਣੀ ਸ਼ੁਰੂ ਹੋ ਜਾਂਦੀ ਹੈ ਉਹ ਫਿਰ ਉਹ ਕੱਚ ਘੜ ਕਿਸਮ ਦੀਆਂ ਰਚਨਾਵਾਂ ਜਿਹੜੀਆਂ ਹੈਗੀਆਂ ਉਹ ਵੀ ਛਾਪਦੇ ਨੇ ਔਰ ਉਹਦੇ ਵਿੱਚ ਤੁਹਾਨੂੰ ਕਿੰਨਾ ਰੜਕਦੀਆਂ ਨੇ ਤੁਹਾਨੂੰ ਉਹ ਜਦੋਂ ਤੁਸੀਂ ਉਹਨੂੰ ਵੇਹਨੇ ਹੋ ਕਿਤੇ ਉਹਦਾ ਤੋਲ ਤੁਕਾਂਤ ਨਹੀਂ ਪੂਰਾ ਹੈਗਾ ਕਿਤੇ ਉਹਦਾ ਜਿਹੜਾ ਹੈਗਾ ਕਿਸੇ ਗੱਲ ਤੋਂ ਕੋਈ ਕਮੀ ਹੈ ਕਿਤੇ ਕੁਛ ਕਮੀ ਹੈ ਤੇ ਕਿਸੇ ਵਿੱਚ ਉਹ ਵਧਾ ਤਾ ਕਿਸੇ ਦੇ ਵਿੱਚ ਉਹ ਘਟਾ ਤਾ ਉਹਨਾਂ ਨੂੰ ਉਸ ਗੱਲ ਦੀ ਸਮਝ ਨਹੀਂ ਹੈਗੀ ਕਿਉਂਕਿ ਇਹ ਸਮਝ ਜਿਹੜੀ ਹੈਗੀ ਹੈ ਇਹ ਆਉਣੀ ਚਾਹੀਦੀ ਹੈ ਖਾਸ ਕਰਕੇ ਗਜ਼ਲ ਵਰਗੀ ਰਚਨਾ ਵਾਸਤੇ ਤਾਂ ਤੁਸੀਂ ਜ਼ਰਾ ਮੋਟਾ ਵੀ ਉਹਦੇ ਪਾਸੇ ਕਿਤੇ ਵਾਧ ਘਾਟ ਕਰੋਗੇ ਤਾਂ ਜਿਹੜੇ ਸਮਝਦਾਰ ਸਿਆਣੇ ਲੋਕ ਹੋਣਗੇ ਉਹਨਾਂ ਨੂੰ ਉਸੇ ਵੇਲੇ ਹੀ ਉਹਦੇ ਵਿੱਚ ਜਿਹੜੀ ਘਾਟ ਹੈਗੀ ਉਹ ਨਜ਼ਰ ਆਵੇਗੀ ਤੇ ਸਮਾਲੋਚਨਾ ਮੈਨੂੰ ਲੱਗਦੀ ਜ਼ਰੂਰੀ ਵੀ ਹੈ ਚੰਗੀ ਵੀ ਹੈ ਉਹਦਾ ਹਿੱਸਾ ਵੀ ਹੈ ਔਰ ਸਗੋਂ ਸਮਾਲੋਚਨਾ ਦੇ ਵਿੱਚ ਜੇ ਕੋਈ ਵਿਅਕਤੀ ਜਿਹੜਾ ਜਾਣਕਾਰ ਹੈ ਜਦੋਂ ਉਹ ਤੁਹਾਡੀ ਗੱਲ ਪੜ੍ਹ ਕੇ ਸਮਝ ਕੇ ਤੇ ਫਿਰ ਸਹਿਜ ਨਾਲ ਤੁਹਾਨੂੰ ਹੋਰ ਕੋਈ ਰਾਇ ਵੀ ਦਿੰਦਾ ਉਹਦੇ ਵਿੱਚ ਤੇ ਮੇਰਾ ਖਿਆਲ ਉਹ ਆਪਣੇ ਆਪ ਵਿੱਚ ਬਹੁਤ ਕੀਮਤੀ ਚੀਜ਼ ਹੁੰਦੀ ਹੈ ਤੇ ਚਲੋ ਇਹ ਤਾਂ ਚੱਲਦਾ ਹੀ ਰਿਹਾ ਚੱਲਦਾ ਹੀ ਰਹਿਣਾ ਔਰ ਪੜ੍ਹਨ ਦੀ ਗੱਲ ਤੁਸੀਂ ਆਲਰੇਡੀ ਦੱਸ ਬੈਠੇ ਹੋ ਕਿ ਤੁਹਾਡਾ ਉਹਦੇ ਵਿੱਚ ਪੂਰਾ ਖਿਆਲ ਹੈ ਔਰ ਤੁਸੀਂ ਉਹਦਾ ਧਿਆਨ ਰੱਖਦੇ ਹੋ ਔਰ ਇਸੇ ਕਰਕੇ ਹੀ ਉਹਦੀ ਵਜ੍ਹਾ ਕਰਕੇ ਹੀ
ਤੁਸੀਂ ਲਿਖਣਾ ਸ਼ੁਰੂ ਕੀਤਾ, ਜਿਹੜੀ ਆਪਣੇ ਆਪ ਵਿੱਚ ਇੱਕ ਬੜੀ ਪਾਏਦਾਰ ਗੱਲ ਹੈ ਜੀ। ਇੱਕ ਗੱਲ ਤੁਹਾਡੀ ਗੱਲ ਚੋਂ ਗੱਲ ਨਿਕਲ ਕੇ ਬਾਹਰ ਆਈ ਆ ਵੀ ਅਸਲ ਦੇ ਵਿੱਚ ਇਸ ਸਮੇਂ ਹੋ ਕੀ ਰਿਹਾ, ਇਸ ਸਮੇਂ ਹੋ ਰਿਹਾ ਵੀ ਜਿਹੜੇ ਨੂੰ ਤਾਂ ਕੁਝ ਪਤਾ ਨਹੀਂ ਉਹ ਰਹਿ ਵੱਧ ਦੇ ਰਿਹਾ, ਉਹ ਬੋਲ ਰਿਹਾ, ਜਿਹਨੂੰ ਪਤਾ ਉਹ ਚੁੱਪ ਆ। ਇਹਦੇ ਕਰਕੇ ਜਿਹੜੀ ਸਮੱਸਿਆ ਉਹ ਵੱਧ ਜਾਂਦੀ ਹੈ। ਕਈ ਵਾਰ ਜਿਹਨੂੰ ਪਤਾ ਨਹੀਂ ਹੁੰਦਾ ਉਹ ਰਾਇ ਦੇਣ ਆ ਜਾਂਦਾ, ਆਪਾਂ ਨੂੰ ਐਂ ਹੁੰਦਾ ਵੀ ਇਹਨੂੰ ਜਾਣਕਾਰੀ ਹੋਊ, ਫਿਰ ਜਦੋਂ ਕਹਿੰਦਾ ਵੀ ਇੱਥੋਂ ਐਂ ਕਰ ਲਓ, ਇਸ ਤੋਂ ਐਂ ਕਰ ਲਓ, ਫਿਰ ਜਿਹੜਾ ਉਹਦਾ ਵਜ਼ਨ ਹੁੰਦਾ ਉਹ ਖਿੰਡ ਪੁੰਡ ਜਾਂਦਾ। ਮੇਰੇ ਖਿਆਲ ਚ ਗਜ਼ਲ ਨੂੰ ਜੇ ਲਿਖਣਾ ਤੁਸੀਂ ਤੁਹਾਨੂੰ ਸਿੱਖਣਾ ਪਊਗਾ, ਜੇ ਤੁਸੀਂ ਪੜ੍ਹਨਾ ਨਾ ਤਾਂ ਵੀ ਗਜ਼ਲ ਪੜ੍ਹਨੀ ਸਿੱਖਣੀ ਪਊ। ਸਾਹਿਤ ਤੋਂ ਦੇ ਵਿੱਚੋਂ ਰਸ ਕਿੱਥੋਂ ਲੈਣਾ ਜਾਂ ਕਿੱਥੋਂ ਮਿਲਣਾ ਸ਼ੁਰੂ ਹੁੰਦਾ, ਤੁਹਾਨੂੰ ਇਹ ਜਦੋਂ ਲੰਮਾ ਸਮਾਂ ਸਾਹਿਤ ਦੇ ਨਾਲ ਲੜ ਲੱਗਦੇ ਹੋ ਤੁਹਾਨੂੰ ਫੇਰ ਪਤਾ ਲੱਗਦਾ। ਮੇਰਾ ਇੱਕ ਦੋਸਤ BSNL ਦੇ ਵਿੱਚ ਲੱਗਿਆ ਹੋਇਆ, ਉਹ ਕਿਸੇ ਬੁੱਕ ਸ਼ਾਪ ਤੇ ਗਿਆ ਜਾ ਕੇ ਜਿਹੜੀਆਂ ਕਾਫੀ ਫੇਮਸ ਕਿਤਾਬਾਂ ਹੁੰਦੀਆਂ ਨੇ ਉਹ ਲਿਆਇਆ, ਚਾਰ ਪੰਜ ਲਿਆ ਕੇ ਉਹਨੇ ਘਰ ਵਿੱਚ ਬੈਠ ਕੇ ਪੜ੍ਹਨੀਆਂ ਸ਼ੁਰੂ ਕੀਤੀਆਂ। ਪੜ੍ਹਨੀਆਂ ਸ਼ੁਰੂ ਕਰੀਆਂ ਤਾਂ ਉਹਦਾ ਮਤਲਬ ਜਿਹੜਾ ਰੁਚੀ ਸੀ ਉਹ ਬਣੀ ਨੀ, ਉਹਨੂੰ ਉਹ ਕਿਤਾਬਾਂ ਵਧੀਆ ਨੀ ਲੱਗੀਆਂ। ਉਹਨੇ ਮੈਨੂੰ ਫੋਨ ਕਰ ਲਿਆ, ਕਹਿੰਦਾ ਵੀ ਮੈਂ ਕਿਤਾਬਾਂ ਲੈ ਕੇ ਆਇਆ ਸੀ ਵੀ ਜਿਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਜਾਂ ਆਪਾਂ ਦੇਖਦੇ ਹਾਂ ਵੀ ਬਹੁਤ ਮਸ਼ਹੂਰ ਨੇ ਇਹ ਕਿਤਾਬਾਂ, ਪਰ ਜਦੋਂ ਮੈਂ ਪੜ੍ਹੀਆਂ ਮੈਨੂੰ ਇਹ ਚੰਗੀਆਂ ਨੀ ਲੱਗੀਆਂ, ਵੀ ਇਹਦਾ ਕਾਰਨ ਕੀ ਆ? ਉਹਦਾ ਕਾਰਨ ਮੈਂ ਕਿਹਾ ਵੀ ਕਾਰਨ ਇਹ ਹੈ ਵੀ ਤੈਨੂੰ ਦੇਖਣਾ ਪਊ ਵੀ ਤੁਸੀਂ ਕਿਹੜੇ ਸਾਹਿਤ ਨੂੰ ਪਸੰਦ ਕਰਦੇ ਹੋ, ਤੁਹਾਡਾ ਆਪਣਾ ਅੰਦਰਲਾ ਜਿਹੜੀ ਮੇਕਅਪ ਆ ਉਹ ਕਿਸ ਤਰ੍ਹਾਂ ਦੀ ਆ, ਤੁਹਾਡਾ ਅੰਦਰੂਨੀ ਤੌਰ ਤੇ ਬਣਤਰ ਕਿਸ ਤਰ੍ਹਾਂ ਦੀ ਆ, ਫਿਰ ਤੁਸੀਂ ਜਾ ਕੇ ਕਿਤੇ ਕਿਤਾਬ ਪੜੋਗੇ। ਜੇ ਉਹ ਮੇਰੇ ਨਾਲ ਗੱਲ ਨਾ ਕਰਦਾ ਤਾਂ ਉਹ ਕਿਤਾਬਾਂ ਨੂੰ ਟੁੱਟ ਜਾਂਦਾ, ਉਹ ਪੰਜ ਛੇ ਕਿਤਾਬਾਂ ਜੋ ਉਹਨੇ ਲਿਆਂਦੀਆਂ ਸੀ ਉਹ ਪਈਆਂ ਰਹਿੰਦੀਆਂ, ਨਾ ਉਹ ਤੋਂ ਪੜ੍ਹੀਆਂ ਜਾਣੀਆਂ ਸੀ। ਪੜ੍ਹਨ ਵਾਸਤੇ ਮੇਰੇ ਖਿਆਲ ਦੇ ਵਿੱਚ ਤੁਸੀਂ ਨਵੇਂ ਪਾਠਕ ਨੂੰ ਪੜ੍ਹਨ ਵੱਲ ਜੋੜਨਾ, ਤਾਂ ਤੁਹਾਨੂੰ ਮੈਂ ਤੁਹਾਨੂੰ ਪਿਛਲੇ ਪ੍ਰੋਗਰਾਮ ਚ ਵੀ ਕਿਹਾ ਸੀ ਵੀ ਮੈਗਜ਼ੀਨ ਵੱਲ ਆਉਣਾ ਪਊ ਪਹਿਲਾਂ। ਤੇ ਜੇ ਮੰਨ ਲਓ ਤੁਸੀਂ ਇੱਕ ਲੇਖ ਦਾ ਨਾਵਲ ਲੈ ਆਉਂਦੇ ਹੋ, ਉਹਨੂੰ ਪੜ੍ਹਨ ਬੈਠਦੇ ਹੋ, ਉਹ ਲੰਮਾ ਹੁੰਦਾ ਤਾਂ ਤੁਹਾਡੇ ਚ ਅਕੇਵਾਂ ਪੈਦਾ ਹੋ ਜੂ। ਤੁਸੀਂ ਹੌਲੀ ਹੌਲੀ ਮੈਗਜ਼ੀਨ ਪੜ੍ਹਦੇ ਪੜ੍ਹਦੇ ਜਾਓਗੇ ਤਾਂ ਤੁਹਾਨੂੰ ਤੁਸੀਂ ਵਧੀਆ ਸਰੋਤੇ ਬਣੋਗੇ, ਕਿਉਂਕਿ ਮੈਗਜ਼ੀਨ ਨੇ ਜਿਹੜੇ ਉਹਨਾਂ ਦੇ ਸੰਪਾਦਕ ਨੇ ਉਹ ਮੈਟਰ ਆ ਜਿਹੜਾ ਬਹੁਤ ਚੁਣ ਕੇ ਲੈ ਕੇ ਆਉਂਦੇ ਨੇ, ਬਹੁਤ ਮਿਹਨਤ ਨਾਲ ਲੈ ਕੇ ਆਉਂਦੇ ਨੇ ਵੀ ਪਾਠਕ ਨੂੰ ਮਿਹਨਤ ਨੀ ਕਰਨੀ ਪੈਂਦੀ, ਪਾਠਕ ਚੁੱਪ ਕਰਕੇ ਗੱਲ ਪੜ੍ਹਦਾ ਤੇ ਉਹਨੂੰ ਜਿਹੜਾ ਸਾਹਿਤ ਆ ਉਹ ਰਾਹ ਦਿਖਾ ਕੇ ਅੱਗੇ ਹੋ ਜਾਂਦਾ। ਫਿਰ ਉਸ ਤੋਂ ਬਾਅਦ ਚ ਤੁਹਾਨੂੰ ਪਤਾ ਲੱਗਦਾ ਵੀ ਕਿਹੜੀਆਂ ਕਿਤਾਬਾਂ ਤੁਹਾਡੇ ਪੜ੍ਹਨ ਵਾਲੀਆਂ ਨੇ, ਫਿਰ ਜਾ ਕੇ ਤੇ ਜਿਹੜਾ ਪਾਠਕ ਆ ਉਹ ਆਪਣਾ ਜਿਹੜਾ ਜੇ ਪੜ੍ਹਨਾ ਚਾਹੁੰਦਾ ਫਿਰ ਉਹ ਸਹੀ ਕਿਸਮ ਦਾ ਪਾਠਕ ਬਣਦਾ। ਨਹੀਂ ਜੇ ਉਹ ਕਿਤਾਬਾਂ ਪਹਿਲਾਂ ਮੰਨ ਲਓ ਕਿਸੇ ਨੂੰ ਪਤਾ ਨੀ, ਉਹ ਲੋਚਨਾ ਦੀ ਕਿਤਾਬਾਂ ਦੇ ਹੱਥ ਲੱਗ ਜਾਣ, ਉਹ ਪੜ੍ਹਨ ਦੀ ਕੋਸ਼ਿਸ਼ ਕਰੇ ਉਹਨੂੰ ਨਹੀਂ ਸਮਝ ਲੱਗਦੀ। ਸੋ ਪੜ੍ਹਨ ਵਾਸਤੇ ਵੀ ਤੁਹਾਨੂੰ ਪੜ੍ਹਨਾ ਦੇ ਜੇ ਲੜਨ ਲੱਗਣਾ ਉਹਦੇ ਵਾਸਤੇ ਵੀ ਤੁਹਾਨੂੰ ਹੌਲੀ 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 ਮਤਲਬ ਉਹਦਾ ਅਭਿਆਸ ਕਰਨਾ ਪਊ, ਕੀ ਪੜ੍ਹਨਾ ਇਹ ਤੁਹਾਨੂੰ ਮਤਲਬ ਦੇਖਣਾ ਪਊ, ਫਿਰ ਕੋਈ ਤੁਸੀਂ ਪੜ੍ਹਨ ਵੀ ਫਿਰ ਲੱਗੋਗੇ। ਲਿਖਣ ਤਾਂ ਉਸ ਤੋਂ ਬਾਅਦ ਦੀ ਗੱਲ ਆ, ਲਿਖਣ ਤਾਂ ਜਿਵੇਂ ਕਹਿੰਦੇ ਆ ਵੀ ਸਾਰਾ ਕੁਛ ਅੰਦਰ ਜਹਿਨ ਚ ਉਹਦਾ ਵਿਸ਼ਲੇਸ਼ਣ ਸੰਸਲੇਸ਼ਣ ਕਰਕੇ ਫਿਰ ਤੁਸੀਂ ਲਿਖਣ ਲੱਗਦੇ ਹੋ, ਫਿਰ ਕੋਈ ਨਾ ਕੋਈ ਗੱਲ ਸਾਹਮਣੇ ਆਉਂਦੀ ਹੈ। ਮਿਹਰਬਾਨੀ ਬਿਲਕੁਲ ਜੀ। ਔਰ ਤੁਸੀਂ ਜਿਵੇਂ ਜ਼ਿਕਰ ਕੀਤਾ ਸੀ ਉਸ ਵਿਅਕਤੀ ਦਾ, ਇਹ ਵੀ ਹੈ ਕਿ ਤੁਹਾਡਾ ਮਿਆਰ ਜੇ ਕੋਈ ਆਪਣਾ ਹੋਊਗਾ
ਫੇਰ ਹੀ ਤੁਹਾਨੂੰ ਜਿਹੜੀ ਮਿਆਰੀ ਚੀਜ਼ਾਂ ਲਿਖੀਆਂ ਹੋਈਆਂ ਨੇ ਉਹ ਸਮਝ ਵੀ ਤਾਂ ਹੀ ਆਉਣਗੀਆਂ। ਇਹ ਹੁਣ ਇਸ ਤਰ੍ਹਾਂ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਅਜੇ ਤੱਕ ਪ੍ਰਾਇਮਰੀ ਸਕੂਲ 'ਚ ਫਿਰਦੇ ਹੋਵੋ ਅਤੇ ਹੁਣ ਤੁਸੀਂ ਯੂਨੀਵਰਸਿਟੀ ਵਾਲੀ ਜਿਹੜੀ ਲਿਖੀ ਹੋਈ ਕਿਤਾਬ ਹੈ ਜਾਂ ਯੂਨੀਵਰਸਿਟੀ ਵਾਲਿਆਂ ਵਾਸਤੇ ਲਿਖੀ ਹੋਈ ਕਿਤਾਬ ਹੈ ਜਾਂ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਲਿਖੀ ਹੋਈ ਕਿਤਾਬ ਹੈ, ਜੇ ਉਹ ਤੁਹਾਡੇ ਹੱਥ ਵਿੱਚ ਆ ਵੀ ਜਾਊਗੀ ਤਾਂ ਤੁਸੀਂ ਉਹਨੂੰ ਸਰਟਨਲੀ ਉਹਨਾਂ ਐਪਰੀਸ਼ੀਏਟ ਨਹੀਂ ਕਰ ਸਕੋਗੇ। ਕਿਉਂ ਨਹੀਂ ਕਰ ਸਕੋਗੇ? ਕਿਉਂਕਿ ਤੁਹਾਡਾ ਤਾਂ ਉਹ ਕਿਤਾਬ ਦੇ ਲੇਖਕ ਦੇ ਮਿਆਰ ਦਾ ਬਹੁਤ ਫਰਕ ਹੈ ਔਰ ਹੌਲੀ ਹੌਲੀ ਇਹ ਮਿਆਰ ਜਿਹੜਾ ਹੈਗਾ ਉਹ ਬਣਨਾ ਹੈ ਉਹਨੇ, ਕੋਈ ਐਸੀ ਗੱਲ ਨਹੀਂ ਹੈਗੀ, ਲੇਕਿਨ ਉਹ ਬਣਦਾ ਜ਼ਰੂਰ ਹੈ। ਜੇ ਤੁਹਾਡੀ ਉਹਦੇ ਵਿੱਚ ਰੁਚੀ ਬਣ ਗਈ ਤਾਂ ਤੁਸੀਂ ਪੜ੍ਹਨ ਲੱਗ ਪਏ, ਤੁਹਾਨੂੰ ਅਗਾਂਹ ਤੋਂ ਅਗਾਂਹ ਰਸਤਾ ਜਿਹੜਾ ਹੈਗਾ ਮਿਲਦਾ ਜਾਏਗਾ ਔਰ ਤੁਹਾਨੂੰ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਹੋਰ ਗਹਿਰਾਈ ਨਾਲ ਦਿਖਣੀਆਂ ਸ਼ੁਰੂ ਹੋ ਜਾਣਗੀਆਂ। ਮਤਲਬ ਹੁੰਦੀਆਂ ਪਹਿਲਾਂ ਵੀ ਨੇ, ਲੇਕਿਨ ਉਹ ਜਦੋਂ ਗਹਿਰਾਈ ਤੁਹਾਡੇ ਆਪਣੇ ਮਨ 'ਚ ਆਉਂਦੀ ਹੈ ਉਦੋਂ ਤੁਹਾਡੀ ਐਪਰੀਸ਼ੀਏਸ਼ਨ ਵੱਧ ਜਾਂਦੀ ਹੈ ਉਹਦੇ ਵਾਸਤੇ ਵੀ ਵਾਹ ਬੱਲੇ ਕਿਆ ਬਾਤ ਹੈ, ਬਹੁਤ ਚੰਗਾ ਲੱਗ ਰਿਹਾ ਜੀ ਤੁਹਾਡੇ ਕੋਲੋਂ ਪ੍ਰੈਕਟੀਕਲ ਗੱਲਾਂ ਬਾਤਾਂ ਸੁਣ ਕੇ। ਔਰ ਮੈਨੂੰ ਲੱਗਦਾ ਹੁੰਦਾ ਵੀ ਵੱਖ ਵੱਖ ਕਿਸਮ ਦੇ ਸਰੋਤੇ ਹੁੰਦੇ ਨੇ, ਕਈ ਸਰੋਤਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸੁਣ ਕੇ ਉਹਨਾਂ ਨੂੰ ਆਪਣੇ ਆਪ ਨੂੰ ਅਵੈਲੂਏਟ ਕਰਨਾ ਜਿਹੜਾ ਹੈਗਾ ਉਹਨਾਂ ਨੂੰ ਚੰਗਾ ਲੱਗਣ ਲੱਗ ਪੈਂਦਾ ਹੈਗਾ ਜੀ। ਹਾਂਜੀ, ਅਗਲੀ ਗਜ਼ਲ ਪੇਸ਼ ਕਰਨ ਲੱਗਿਆ। ਸਿੱਧੇ ਸਾਦੇ ਜੀਵਨ ਚੋਂ ਕਿੰਨੇ ਪੁਆੜੇ ਨਿਕਲੇ, ਸਿੱਧੇ ਸਾਦੇ ਜੀਵਨ ਚੋਂ ਕਿੰਨੇ ਪੁਆੜੇ ਨਿਕਲੇ, ਚੰਗਾ ਹੋਵਣ ਦੇ ਵੇਖ ਨਤੀਜੇ ਮਾੜੇ ਨਿਕਲੇ। ਮੈਂ ਜਿਸ ਦੇ ਲੇਖੇ ਲਾ ਦਿੱਤਾ ਸੀ ਆਪਣਾ ਸਾਰਾ ਜੀਵਨ, ਮੈਂ ਜਿਸ ਦੇ ਲੇਖੇ ਲਾ ਦਿੱਤਾ ਸੀ ਆਪਣਾ ਸਾਰਾ ਜੀਵਨ, ਜਾਨ ਛਡਾਉਣ ਲਈ ਉਸ ਅੱਗੇ ਬੜੇ ਹਾੜੇ ਨਿਕਲੇ। ਵਾਹ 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 ਵਾਹ, ਬਹੁਤ ਅੱਛੇ, ਕਿਆ ਬਾਤ ਹੈ, ਮਿਹਰਬਾਨੀ ਜੀ। ਰੂਹ ਕਿਸੇ ਤੋਂ ਵੀ ਨਾ ਫੂਕੀ ਗਈ ਉਹਨਾਂ ਅੰਦਰ, ਰੂਹ ਕਿਸੇ ਤੋਂ ਵੀ ਨਾ ਫੂਕੀ ਗਈ ਉਹਨਾਂ ਅੰਦਰ, ਬੁੱਤ ਤਰਾਸ਼ਣ ਵਾਲੇ ਸਭ ਬੁੱਤ ਘਾੜੇ ਨਿਕਲੇ। ਪ੍ਰਚਾਰਿਆ ਗਿਆ ਸੀ ਸਾਰੇ ਸੁਖੀ ਸਾਂਦੀ ਵਸਣਗੇ, ਪ੍ਰਚਾਰਿਆ ਗਿਆ ਸੀ ਸਾਰੇ ਸੁਖੀ ਸਾਂਦੀ ਵਸਣਗੇ, ਪਰ ਆਜ਼ਾਦੀ ਦੀ ਤਹਿ ਥੱਲੋਂ ਤਾਂ ਉਜਾੜੇ ਨਿਕਲੇ। ਭਾਵੇਂ ਦੇਖਣ ਨੂੰ ਇੱਕੋ ਜਿਹੇ ਸਾਰੇ ਲੱਗਦੇ ਸੀ, ਭਾਵੇਂ ਦੇਖਣ ਨੂੰ ਇੱਕੋ ਜਿਹੇ ਸਾਰੇ ਲੱਗਦੇ ਸੀ, ਜਦ ਮੈਂ ਹਕੀਕਤ ਜਾਣੀ ਵਿੱਚੋਂ ਪਾੜੇ ਨਿਕਲੇ। ਵਾਹ ਵਾਹ ਵਾਹ, ਸਿੱਧੇ ਸਾਦੇ ਜੀਵਨ ਚੋਂ ਕਿੰਨੇ ਪੁਆੜੇ ਨਿਕਲੇ, ਚੰਗਾ ਹੋਵਣ ਦੇ ਦੇਖ ਨਤੀਜੇ ਮਾੜੇ ਨਿਕਲੇ। ਮਿਹਰਬਾਨੀ, ਬਹੁਤ ਅੱਛੇ ਬਹੁਤ ਅੱਛੇ। ਲਓ ਜੀ, ਨਾਲ ਨਾਲ ਸਾਨੂੰ ਜਿਹੜੀਆਂ ਅੱਜ ਦੀ ਮਹਿਫਲ ਹੈ ਇਹਦੇ ਬਾਰੇ ਜਿਹੜੇ ਲੋਕਾਂ ਦੀਆਂ ਟਿੱਪਣੀਆਂ ਹੈਗੀਆਂ ਨੇ ਸਿਆਣੇ ਲੋਕਾਂ ਦੀਆਂ ਉਹ ਮਿਲਣੀਆਂ ਸ਼ੁਰੂ ਹੋ ਗਈਆਂ ਨੇ। ਬਲਬੀਰ ਬੱਬੀ ਜੀ ਬਹੁਤ ਸੋਹਣਾ ਲਿਖਦੇ ਨੇ, ਵੱਡੇ ਵੱਡੇ ਅਖਬਾਰਾਂ ਵਿੱਚ ਲਿਖਦੇ ਨੇ, ਉਹਨਾਂ ਦੀਆਂ ਰਚਨਾਵਾਂ ਛਪਦੀਆਂ ਨੇ, ਉਹਨਾਂ ਦੇ ਕਾਲਮ ਛਪਦੇ ਨੇ। ਕਹਿ ਰਹੇ ਨੇ ਵਧੀਆ ਕਾਵਿ ਮਹਿਫਲ ਜਗਜੀਤ ਜੀ ਨਾਲ,
ਬਿਲਕੁਲ ਜੀ, ਮਿਹਰਬਾਨੀ ਆਪਣਾ ਟਿੱਪਣੀ ਭੇਜਣ ਲਈ ਬਲਬੀਰ ਬੱਬੀ ਜੀ। ਸਾਨੂੰ ਹਮੇਸ਼ਾ ਖੁਸ਼ੀ ਹੁੰਦੀ ਹੈ ਤੁਹਾਡੇ ਵੱਲੋਂ ਜਦੋਂ ਕੋਈ ਲਿਖੀ ਹੋਈ ਚੀਜ਼ ਸਾਡੇ ਸਾਹਮਣੇ ਨਜ਼ਰ ਆਉਂਦੀ ਹੈ। ਵਾਕਿਆ ਹੀ ਮੈਂ ਬਹੁਤ ਇੰਜੋਏ ਕਰ ਰਿਹਾ, ਤੁਸੀਂ ਇੰਜੋਏ ਕਰ ਰਹੇ ਹੋ, ਹੋਰ ਲੋਕ ਵੀ ਇੰਜੋਏ ਕਰ ਰਹੇ ਹੋਣਗੇ, ਔਰ ਬੜੀਆਂ ਮਿਆਰੀ ਰਚਨਾਵਾਂ ਜਿਹੜੀਆਂ ਹੈਗੀਆਂ ਸੁਣਨ ਨੂੰ ਮਿਲ ਰਹੀਆਂ ਨੇ। ਲਓ ਜੀ, ਸਾਡੇ ਕੋਲ ਮਿਲਾ ਕੇ ਤਕਰੀਬਨ 12-13 ਮਿੰਟ ਰਹਿੰਦੇ ਨੇ। ਇਹਦੇ ਵਿੱਚ ਆਪਾਂ ਗੱਲਾਂ ਬਾਤਾਂ ਨੂੰ ਵੀ ਜਾਰੀ ਰੱਖਣਾ, ਨਾਲ ਤੁਹਾਡੀਆਂ ਰਚਨਾਵਾਂ ਵੀ ਸੁਣਨੀਆਂ। ਕੋਈ ਹੋਰ ਪ੍ਰੋਜੈਕਟ ਤੁਹਾਡੇ ਮਨ ਵਿੱਚ ਹੈ ਹੁਣ ਨਜ਼ਦੀਕ ਭਵਿੱਖ ਵਿੱਚ? ਭਵਿੱਖ ਵਿੱਚ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਯੂਥ ਆ ਜਾਂ ਜਿਹੜੇ ਬੱਚੇ ਨੇ ਉਹ ਸਹਿਤ ਤੋਂ ਪਾਸੇ ਹਟਦੇ ਜਾ ਰਹੇ ਨੇ, ਇਹਦੇ ਲਈ ਉਪਰਾਲੇ ਹੋਣੇ ਚਾਹੀਦੇ ਨੇ। ਜਿਵੇਂ ਤੁਹਾਡਾ ਇਹ ਪ੍ਰੋਗਰਾਮ ਆ, ਇਹ ਇਸ ਤਰ੍ਹਾਂ ਦੇ ਪ੍ਰੋਗਰਾਮ ਦੀ ਗਿਣਤੀ ਵਧਣੀ ਚਾਹੀਦੀ ਆ। ਸਾਰੇ ਹੀ ਜਿਹੜੇ ਚੈਨਲਸ ਨੇ ਉਹਨਾਂ ਨੂੰ ਇਹ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਉਹ ਇੱਕ ਤਰ੍ਹਾਂ ਦਾ ਪ੍ਰੋਗਰਾਮ ਹਫ਼ਤੇ ਚ ਇਸ ਤਰ੍ਹਾਂ ਦਾ ਦੇਣ। ਕੋਈ ਸਮਾਂ ਸੀ ਜਦੋਂ ਜਲੰਧਰ ਦੂਰਦਰਸ਼ਨ ਤੋਂ ਮੁਸ਼ਾਇਰੇ ਹੁੰਦੇ ਸੀ, 7-8 ਸ਼ਾਇਰ ਉਹ ਬੁਲਾਉਂਦੇ ਸੀ ਤੇ ਉਹਨਾਂ ਦਾ ਮੁਸ਼ਾਇਰਾ ਹੁੰਦਾ ਤੇ ਫਿਰ ਉਹਨੂੰ ਟੈਲੀਕਾਸਟ ਕਰਦੇ ਸੀ। ਮੈਂ ਆਪ ਉਹ ਟੀਵੀ ਮੂਹਰੇ ਬੈਠ ਕੇ ਸੁਣਦਾ ਰਿਹਾ। ਉਹਨਾਂ ਉਹ ਬਹੁਤ ਅਹਿਮ ਭੂਮਿਕਾ ਨਿਭਾਉਂਦੇ ਸੀ ਵੀ ਕੋਈ ਸਹਿਤ ਦੇ ਲੜ ਲੱਗ ਸਕੇ, ਜਿਨ੍ਹਾਂ ਨੇ ਲੱਗਣਾ ਹੁੰਦਾ। ਸੋ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਹੋਣੇ ਚਾਹੀਦੇ ਨੇ। ਕੋਈ ਕਹਾਣੀਕਾਰ, ਕੋਈ ਨਾਵਲਕਾਰ ਸੱਦ ਕੇ ਉਹਨਾਂ ਨਾਲ ਚਰਚਾ ਕਰਨੀ ਚਾਹੀਦੀ ਆ, ਫਿਰ ਉਹਨਾਂ ਨੂੰ ਮਹੱਤਤਾ ਵੀ ਦੇਣੀ ਚਾਹੀਦੀ ਆ। ਉਹਨਾਂ ਦਾ ਟਾਈਮ ਆ ਜਿਹੜਾ ਫਿਰ ਉਹ ਅੱਗੇ ਪਿੱਛੇ ਕਰ ਦਿੰਦੇ ਨੇ, ਜਿਹਦੇ ਨਾਲ ਉਹ ਫਿਰ ਪ੍ਰੋਗਰਾਮ ਸਾਹਮਣੇ ਨਹੀਂ ਆ ਪਾਉਂਦਾ। ਉਹ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਸੀ ਉਹ ਸਾਰੇ ਤੇ ਕੱਟ ਲੱਗ ਚੁੱਕਿਆ, ਕੱਟ ਲੱਗ ਕੇ ਹੁਣ ਕਮਰਸ਼ੀਅਲ ਪ੍ਰੋਗਰਾਮ ਆ ਗਏ ਸਾਰੇ। ਕਮਰਸ਼ੀਅਲ ਪ੍ਰੋਗਰਾਮ ਆਉਣ ਨਾਲ ਫਿਰ ਜਿਹੜਾ ਉਹ ਪਰੋਸਦੇ ਆ, ਲੱਚਰ ਦਾ ਪਰੋਸਦੇ ਆ, ਜਾਂ ਜੋ ਵੀ ਮਤਲਬ ਸਮਾਜ ਦੇ ਹੱਕ ਵਿੱਚ ਨਹੀਂ ਹੁੰਦਾ ਉਹ ਪਰੋਸਦੇ ਆ, ਉਹਦੇ ਨਾਲ ਫਿਰ ਬੱਚੇ ਆ ਜਿਹੜੇ ਸਾਡੇ ਜਾਂ ਯੂਥ ਆ ਜਿਹੜਾ ਸਾਡਾ ਉਹ ਹੋਰ ਪਾਸੇ ਨੂੰ ਚਲਿਆ ਜਾਂਦਾ। ਇੱਕ ਅੱਜ ਕੱਲ ਨਸ਼ਿਆਂ ਦਾ ਕਾਫੀ ਰੁਝਾਨ ਆ। ਮੈਂ ਤੁਹਾਨੂੰ ਵੀ ਕਹੂੰਗਾ, ਬੇਨਤੀ ਕਰੂੰਗਾ ਵੀ ਕੋਈ ਪ੍ਰੋਗਰਾਮ ਇਹ ਇਹੋ ਜਿਹੇ ਵਿਸ਼ਿਆਂ ਤੇ ਜੇ ਹੋ ਸਕੇ ਤਾਂ ਜ਼ਰੂਰ ਰੱਖੋ। ਜਿਹੜੇ ਪੰਜਾਬ ਦੇ ਪੱਖੀ ਲੋਕ ਨੇ ਉਹਨਾਂ ਨੂੰ ਉਸ ਮੰਚ ਤੇ ਲਿਆਓ। ਉਹ ਕਈ ਨਾ ਜਿਹੜੇ ਜਿਨ੍ਹਾਂ ਨੇ ਮਿਹਨਤ ਕਰੀ ਹੁੰਦੀ ਹੈ ਜੀਵਨ ਦੇ ਵਿੱਚ, ਉਹਨਾਂ ਦਾ ਗੱਲ ਕਹਿਣ ਦਾ ਤਰੀਕਾ ਇਸ ਤਰ੍ਹਾਂ ਹੁੰਦਾ, ਕਿਸੇ ਨਾ ਕਿਸੇ ਦੇ ਮਤਲਬ ਦਿਮਾਗ ਦੇ ਵਿੱਚ ਬੈਠ ਜਾਂਦਾ। ਜਾਂ ਕੋਈ ਹਜੇ ਨਵੇਂ ਨੇ ਉਹ ਬਚ ਸਕਦੇ ਨੇ ਨਸ਼ਿਆਂ ਤੋਂ, ਜਾਂ ਜਿਹੜੇ ਪੁਰਾਣੇ ਕਰਦੇ ਆ ਨਸ਼ੇ, ਹੋ ਸਕਦਾ ਉਹਨਾਂ ਤੇ ਵੀ ਉਹ ਗੱਲ ਦਾ ਪ੍ਰਭਾਵ ਪਵੇ। ਆਓ ਆਪਾਂ ਸਾਰੇ ਰਲ ਮਿਲ ਕੇ ਮਾਹੌਲ ਬਣਾਈਏ ਕਿ ਸਾਡਾ ਜਿਹੜਾ ਸਮਾਜ ਆ ਉਹ ਬਹੁਤ ਵਧੀਆ ਹੋਵੇ। ਅੱਜ ਕੋਸ਼ਿਸ਼ ਕਰਾਂਗੇ ਤਾਂ ਆਉਣ ਵਾਲੇ 5-7 ਸਾਲਾਂ ਚ ਆਪਾਂ ਉਹਦੇ ਰਿਜ਼ਲਟ ਦੇਖਾਂਗੇ। ਅੱਜ ਖਰਾਬ ਹੁੰਦਾ ਹੋ ਰਿਹਾ ਜਾਂ ਹੋ ਹੀ ਜਾ ਰਿਹਾ ਤਾਂ 5-7 ਸਾਲਾਂ ਚ ਉਹਦੇ ਹੋਰ ਵੀ ਭਿਆਨਕ ਰਿਜ਼ਲਟ ਨੇ ਜਿਹੜੇ ਉਹ ਆਉਣਗੇ। ਸੋ ਆਪੋ ਆਪਣੀ ਜ਼ਿੰਮੇਵਾਰੀ
ਸਾਰਿਆਂ ਨੂੰ ਨਿਭਾਉਣੀ ਚਾਹੀਦੀ ਆ। ਅਸੀਂ ਲਿਖ ਕੇ ਨਿਭਾ ਰਹੇ ਹਾਂ, ਤੁਸੀਂ ਪ੍ਰੋਗਰਾਮ ਦੇ ਕੇ ਨਿਭਾ ਰਹੇ ਹੋ, ਬਾਕੀ ਜਿਹੜੇ ਸੁਣ ਰਹੇ ਆ ਉਹ ਵੀ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕਰਨ। ਇੱਕ ਮੇਰਾ ਹੋਰ ਆ ਵੀ ਪੰਜਾਬ ਦੇ ਵਿੱਚ ਐਤਕੀ ਇਸ ਵਾਰ ਸਾਵਣ ਮਹੀਨਾ ਬਿਲਕੁਲ ਸੁੱਕਾ ਲੰਘ ਗਿਆ, ਮੀਂਹ ਨੀ ਪਏ। ਉਹਦਾ ਇੱਕੋ ਇੱਕ ਕਾਰਨ ਜਦੋਂ ਆਪਾਂ ਸਾਇੰਸ ਵੱਲੋਂ ਦੇਖਦੇ ਹਾਂ ਜਾਂ ਵਾਚਦੇ ਹਾਂ ਵੀ ਤਾਂ ਕੀ ਕਾਰਨ ਆ, ਤਾਂ ਉਹਦਾ ਇੱਕ ਕਾਰਨ ਆ ਵੀ ਰੁੱਖਾਂ ਦੀ ਗਿਣਤੀ ਆ ਜਿਹੜੀ ਉਹ ਬਹੁਤ ਘੱਟ ਰਹੀ ਆ। ਰੁੱਖਾਂ ਦੀ ਗਿਣਤੀ ਘੱਟ ਹੋਣ ਕਾਰਨ ਬਾਰਿਸ਼ ਆ ਜਿਹੜੀ ਉਹ ਨਹੀਂ ਹੋ ਰਹੀ, ਤੇ ਹੁਣ ਜਾ ਕੇ ਭਾਦੋਂ ਦਾ ਚੜ੍ਹਦੇ ਪੱਖ ਚ ਮੀਂਹ ਪਏ ਨੇ। ਜੇ ਤੁਸੀਂ ਆਪਾਂ ਉਪਰਾਲੇ ਕਰੀਏ, ਇਸ ਚੀਜ਼ ਦਾ ਪ੍ਰਚਾਰ ਕਰੀਏ, ਰੁੱਖ ਕਿੰਨਾ ਕੁ ਮਹੱਤਤਾ ਰੱਖਦੇ ਨੇ ਆਪਣੇ ਜੀਵਨ ਦੇ ਵਿੱਚ, ਤਾਂ ਮੇਰੇ ਖਿਆਲ ਦੇ ਵਿੱਚ ਇਸ ਤੋਂ ਵਧੀਆ ਗੱਲ ਹੋਰ ਕੋਈ ਹੋ ਨਹੀਂ ਸਕਦੀ। ਗੁਰੂ ਸਾਹਿਬਾਨ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਇਸ ਤਰ੍ਹਾਂ ਆਪਾਂ ਨੂੰ ਮਤਲਬ ਗੁਰਬਾਣੀ ਜਾਂ ਗੁਰੂ ਸਾਹਿਬਾਨਾਂ ਦੀ ਬਾਣੀ ਅੱਗੇ ਆਪਾਂ ਰੋਜ਼ ਸਿਰ ਝੁਕਾਉਂਦੇ ਹਾਂ, ਆਓ ਥੋੜਾ ਬਹੁਤਾ ਉਹਦੇ ਤੇ ਅਮਲ ਵੀ ਕਰੀਏ, ਆਪੋ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਨਿਭਾਈਏ ਤੇ ਸਮਾਜ ਨੂੰ ਵਧੀਆ ਬਣਾਈਏ। ਮਿਹਰਬਾਨੀ। ਬਿਲਕੁਲ, ਮੈਨੂੰ ਆਪਣਾ ਬਚਪਨ ਯਾਦ ਆਉਂਦਾ, ਸਕੂਲ ਦੇ ਵਿੱਚ ਪੜ੍ਹਦਿਆਂ ਹੋਇਆ ਸਾਡਾ ਹੈੱਡ ਮਾਸਟਰ ਬਹੁਤ ਹੀ ਉੱਦਮੀ ਸੀ ਉਹਨਾਂ ਦਿਨਾਂ ਦੇ ਵਿੱਚ। ਆਹ ਤਾਂ ਹੁਣ ਅੱਜ ਤੱਕ ਹੁਣ ਮੋਬਾਈਲ ਰੇਡੀਓ ਅਤੇ ਕਈ ਕੋਈ ਚੀਜ਼ਾਂ ਤਾਂ ਹੁਣ ਪਤਾ ਲੱਗੀਆਂ ਅਤੇ ਹੁਣ ਜ਼ਿਆਦਾ ਆਈਆਂ ਨੇ। ਉਹ ਮੇਰੇ ਆਪਣੇ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹਾ ਕੁਛ ਨਹੀਂ ਸੀ, ਲੇਕਿਨ ਫਿਰ ਵੀ ਜਿਹੜੀਆਂ ਸਮਾਜ ਦੀਆਂ ਸੀਗੀਆਂ ਕਮਜ਼ੋਰੀਆਂ ਉਹਦੇ ਉੱਪਰ ਕਵਿਤਾਵਾਂ ਲਿਖ ਕੇ ਲਿਖਵਾ ਕੇ ਉਹ ਬਾਲ ਸਭਾਵਾਂ ਦੇ ਵਿੱਚ ਜਿਹੜੀਆਂ ਸੀਗੀਆਂ ਉਹਨਾਂ ਨੂੰ ਇਨਕਰੇਜ ਕੀਤਾ ਜਾਂਦਾ ਸੀ, ਤੁਸੀਂ ਲਿਖ ਕੇ ਲਿਆਓ। ਅਖਬਾਰਾਂ ਦੇ ਵਿੱਚ ਵੀ ਕਈ ਵਾਰੀ ਹੁੰਦਾ ਸੀਗਾ, ਜਿਵੇਂ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਆ, ਉਸ ਸਮੇਂ ਦੇ ਜਿਹੜੇ ਇਸ ਤਰ੍ਹਾਂ ਦੇ ਮਹੱਤਵਪੂਰਨ ਵਿਸ਼ੇ ਸੀਗੇ ਉਹਨਾਂ ਦੇ ਬਾਰੇ ਉਹ ਅਖਬਾਰਾਂ ਵਾਲੇ ਵੀ ਵੀ ਇਹਦੇ ਉੱਪਰ ਲਿਖ ਕੇ ਲਿਆਓ, ਇਹਦੇ ਉੱਪਰ ਲਿਖੋ ਤੇ ਅਸੀਂ ਤੁਹਾਡੀਆਂ ਚੀਜ਼ਾਂ ਜਿਹੜੀਆਂ ਛਾਪਾਂਗੇ। ਮੈਨੂੰ ਇਹ ਲੱਗਦਾ ਵੀ ਉਹ ਜਿਹੜੀਆਂ ਬਚਪਨ ਵਾਲੀਆਂ ਗੱਲਾਂ ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਉਦੋਂ ਜਦੋਂ ਸਾਧਨ ਵੀ ਬੜੇ ਘੱਟ ਹੁੰਦੇ ਸੀਗੇ, ਉਦੋਂ ਵੀ ਜਿਹੜੇ ਉਸਤਾਦ ਸੀਗੇ ਟੀਚਰ ਸੀਗੇ ਉਹਨਾਂ ਨੇ ਇਹੋ ਜਿਹਾ ਮਾਹੌਲ ਪੈਦਾ ਕੀਤਾ ਸੀ ਕਿ ਉਹ ਬਾਲ ਸਭਾ ਕਹੋ ਜਾਂ ਹੁਣ ਉਹਨੂੰ ਸਹਿਤ ਸਭਾ ਕਹੋ ਜਾਂ ਬੱਚਿਆਂ ਨੂੰ ਲੈ ਬਈ ਤੂੰ ਖੜਾ ਹੋ ਕੇ ਤੂੰ ਆਪਣੀ ਗੱਲ ਸੁਣਾ, ਕੋਈ ਨਜ਼ਮ ਸੁਣਾ, ਕੋਈ ਗੀਤ ਸੁਣਾ, ਕੋਈ ਕੁਛ ਹੋਰ ਸੁਣਾ। ਇਹ ਆਪਣੇ ਉਹਨਾਂ ਦੀਆਂ ਜਿਹੜੀਆਂ ਰੁਚੀਆਂ ਸੀਗੀਆਂ ਜਾਂ ਉਹਨਾਂ ਦੇ ਉੱਪਰ ਜਿਹੜੇ ਛੁਪੇ ਹੋਏ ਅੰਦਰ ਉਹਨਾਂ ਦੀਆਂ ਕਲਾਵਾਂ ਸੀਗੀਆਂ, ਉਹਨਾਂ ਨੂੰ ਉਹਨਾਂ ਦੀ ਪ੍ਰਦਰਸ਼ਨੀ ਵਾਸਤੇ, ਉਹਨਾਂ ਨੂੰ ਬਾਹਰ ਲਿਆਉਣ ਵਾਸਤੇ ਸਾਡੇ ਜਿਹੜੇ ਅਧਿਆਪਕ ਸੀਗੇ ਉਹਨਾਂ ਦਾ ਬਹੁਤ ਵੱਡਾ ਰੋਲ ਸੀ। ਮੈਨੂੰ ਇਹ ਲੱਗਦਾ ਵੀ ਇਹ ਰੋਲ ਜਿਹੜਾ ਹੈਗਾ ਸਮੇਂ ਦੇ ਨਾਲ, ਜ਼ਮਾਨਾ ਹੀ ਵਧੇਰੇ ਕਮਰਸ਼ੀਅਲਾਈਜ਼ਡ ਹੋ ਗਿਆ, ਇਹਦੇ 'ਚ ਕੋਈ ਸ਼ੱਕ ਨਹੀਂ, ਔਰ ਜਿਹੜੀਆਂ ਉਸ ਕਿਸਮ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਥੋੜੀਆਂ ਘੱਟ ਗਈਆਂ। ਹਾਲਾਂਕਿ ਇਸ ਜ਼ਮਾਨੇ ਵਿੱਚ ਉਹ ਚੀਜ਼ਾਂ ਕਰਨ ਅਤੇ ਕੀਤਾ ਜਾਵੇ ਤਾਂ ਕਿੰਨੇ ਸਾਧਨ ਨੇ, ਕਿੰਨੀਆਂ ਥਾਵਾਂ ਨੇ ਜਿੱਥੇ ਸਭ ਕੁਛ ਸੰਭਵ ਹੋ ਸਕਦਾ ਹੈਗਾ।
ਤੇ ਬਹੁਤ ਚੰਗਾ ਲੱਗ ਰਿਹਾ ਜੀ। ਲੋ ਫਿਰ ਹੁਣ ਤੁਸੀਂ ਆਪਣੀ ਹੋਰ ਕੋਈ ਰਚਨਾ ਜਿਹੜੇ ਕੁਝ ਮਿਸਰੇ ਸੁਣਾ ਸਕਦੇ ਹੋ, ਕਿਉਂਕਿ ਸਮਾਂ ਸਾਡੇ ਕੋਲ ਹੁਣ ਤਕਰੀਬਨ 4 ਕੁ ਮਿੰਟ ਬਾਕੀ ਨੇ। ਹਾਂਜੀ, ਹੁਣ ਤੁਹਾਨੂੰ ਮੈਂ ਗਜ਼ਲਾਂ ਤੋਂ ਹਟ ਕੇ ਨਜ਼ਮ ਸੁਣਾਉਣ ਲੱਗਿਆ, ਧਿਆਨ ਦੇਣਾ ਜੀ। ਬੜਾ ਔਖਾ ਹੁੰਦਾ ਮਿਊਨਸੀਪਲ ਕਮੇਟੀ ਦੀ ਟੂਟੀ ਥੱਲੇ ਕੱਪੜਿਆਂ ਸਮੇਤ ਨਹਾਉਣਾ, ਬਿੱਟ ਬਿੱਟ ਤੱਕਦੇ ਲੋਕਾਂ ਕੋਲੋਂ ਆਪਣਾ ਆਪ ਛੁਪਾਉਣਾ। ਬੜਾ ਔਖਾ ਹੁੰਦਾ ਮਿਊਨਸੀਪਲ ਕਮੇਟੀ ਦੀ ਟੂਟੀ ਥੱਲੇ ਕੱਪੜਿਆਂ ਸਮੇਤ ਨਹਾਉਣਾ, ਬਿੱਟ ਬਿੱਟ ਤੱਕਦੇ ਲੋਕਾਂ ਕੋਲੋਂ ਆਪਣਾ ਆਪ ਛੁਪਾਉਣਾ। ਬੜਾ ਔਖਾ ਹੁੰਦਾ, ਇੱਕ ਦਿਨ ਮੈਂ ਮੰਡੀ ਵਿੱਚ ਬਰਨਾਲੇ ਅਨਾਜ ਮੰਡੀ ਦੇ ਵਿੱਚ ਖੜਾ ਸੀ, ਕਿਸੇ ਦਾ ਵੇਟ ਕਰ ਰਿਹਾ ਸੀ, ਉਥੋਂ ਇਹ ਕਵਿਤਾ ਨਿਕਲ ਕੇ ਸਾਹਮਣੇ ਆਈ ਆ ਤੇ ਤੁਹਾਨੂੰ ਵਧੀਆ ਲੱਗੀ, ਦਾਦ ਜਰੂਰ ਦੇਣਾ। ਬੜਾ ਔਖਾ ਹੁੰਦਾ ਇੱਕ ਹੱਥ ਨਾਲ ਸੜਕ ਦੇ ਕਿਨਾਰਿਆਂ ਤੋਂ ਦਾਣੇ ਇਕੱਠੇ ਕਰਨੇ, ਦੂਜੇ ਹੱਥ ਨਾਲ ਛਾਤੀਆਂ ਨੂੰ ਢੱਕ ਕੇ ਰੱਖਣਾ। ਹੋਏ ਹੋਏ ਹੋਏ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਅੱਛੀ। ਬੜਾ ਔਖਾ ਹੁੰਦਾ ਤਿੰਨ ਇੱਟਾਂ ਖੜੀਆਂ ਕਰਕੇ ਚੌਕੇ ਲਿਆਂਦੇ ਗਿੱਲੇ ਡੱਕਿਆਂ ਨਾਲ ਫੂਕਾ ਮਾਰ ਮਾਰ ਰੋਟੀ ਪਕਾਉਣਾ। ਵਾਹ ਵਾਹ। ਬੜਾ ਔਖਾ ਹੁੰਦਾ ਸ਼ਹਿਰ ਦੀ ਸਭ ਤੋਂ ਗੰਦੀ ਥਾਂ ਉੱਤੇ ਮੱਖੀ ਮੱਛਰ ਵਿੱਚ ਰਹਿਣਾ, ਪਸ਼ੂਆਂ ਵਰਗਾ ਜੀਵਨ ਹੰਡਾਉਣਾ। ਬੜਾ ਔਖਾ ਹੁੰਦਾ, ਨਾਲ ਹੀ ਉੱਥੇ ਅਨਾਜ ਦੇ ਗਡਾਊਨ ਨੇ ਬਹੁਤ ਵੱਡੇ ਵੱਡੇ ਮੰਡੀ ਦੇ ਨਾਲ ਲੱਗਦੀ। ਬੜਾ ਔਖਾ ਹੁੰਦਾ ਅੰਨ ਦੇ ਭੰਡਾਰਾਂ ਨੇੜੇ ਰਹਿੰਦੇ ਹੋਏ ਹਰ ਵੇਲੇ ਭੁੱਖ ਦਾ ਡਰ ਸਤਾਉਣਾ। ਬੜਾ ਔਖਾ ਹੁੰਦਾ ਛੋਟੀਆਂ ਛੋਟੀਆਂ ਸੱਧਰਾਂ ਮਾਰ ਕੇ ਜਿਉਣਾ, ਬੜਾ ਔਖਾ ਹੁੰਦਾ ਗਰੀਬੀ ਵਿੱਚ ਔਰਤ ਹੋਣਾ, ਬੜਾ ਔਖਾ ਹੁੰਦਾ ਗਰੀਬੀ ਵਿੱਚ ਔਰਤ ਹੋਣਾ। ਵਾਹ ਵਾਹ, ਬਹੁਤ ਔਖਾ ਹੁੰਦਾ, ਕਿਆ ਬਾਤ ਹੈ। ਔਰ ਸਾਡੇ ਆਪਣੇ ਭਾਰਤ ਦੇ ਮਾਹੌਲ ਵਿੱਚ ਤਾਂ ਮੈਨੂੰ ਲੱਗਦੀ ਹੈ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਔਰਤ ਜਾਤੀ ਨਾਲ ਹੋ ਰਹੀਆਂ ਜ਼ਿਆਦਤੀਆਂ ਨੇ, ਮੈਨੂੰ ਲੱਗਦੀ ਉਹ ਤਾਂ ਸ਼ਰਮ ਤਾਂ ਕੀ ਕਹੀਏ, ਇਉਂ ਲੱਗਦਾ ਵੀ ਬਹੁਤ ਹੀ ਅੱਗੇ ਚਲੀ ਗਈ ਆ। ਇਹੋ ਜਿਹੇ ਜ਼ਮਾਨੇ ਵਿੱਚ ਜਦੋਂ ਇਹੋ ਜਿਹੀ ਸੂਖਮਤਾ ਵੀ ਲੋਕਾਂ ਦੇ ਕੋਲ ਪਹੁੰਚ ਗਈ ਹੋਵੇ ਤੇ ਫਿਰ ਇਸ ਕਿਸਮ ਦਾ ਮਾਹੌਲ ਹੈ, ਬਹੁਤ ਨਿਖਿੱਧ ਹੈ ਸਾਡੇ ਖਾਸ ਕਰਕੇ ਰਾਜਨੀਤੀ ਵਿੱਚ ਔਰ ਮੈਂ ਕਹੂੰਗਾ ਪ੍ਰਸ਼ਾਸਨ ਵਿੱਚ। ਇਹ ਸਾਰੇ ਲੋਕ ਜਿਹੜੇ ਬੈਠੇ ਨੇ ਉਹਨਾਂ ਇਉਂ ਲੱਗਦਾ ਹੈਗਾ ਕਿ ਬਸ ਉਹ ਉੱਪਰੋਂ ਉੱਪਰੋਂ ਐਵੇਂ ਹਮਦਰਦੀ, ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਉਹਦੇ ਵਿੱਚ ਹਮਦਰਦੀ ਦੇ ਲਫ਼ਜ਼ ਕਹਿ ਕੇ ਨਾਲੇ ਆਪਣੀ ਜ਼ਿੰਮੇਵਾਰੀ ਤੋਂ ਖਹਿੜਾ ਛੁਡਾ ਲੈਂਦੇ ਨੇ ਅਤੇ ਨਾਲੇ ਉਹ ਜਿਹੜੀ ਅਸਲੀ ਮੁਸੀਬਤ ਹੈ ਉਹਦਾ ਹੱਲ ਕਰਨ ਵੰਨੀ ਨਹੀਂ ਤੁਰਦੇ। ਸੋ ਬਹੁਤ ਅਫਸੋਸ ਵਾਲੀ ਗੱਲ ਹੈ। ਪਰ ਗੁਰਮ ਜੀ, ਤੁਹਾਡੇ ਕੋਲੋਂ ਤੁਹਾਡੀਆਂ ਕਵਿਤਾਵਾਂ ਸੁਣੀਆਂ ਔਰ ਨਜ਼ਮਾਂ ਸੁਣੀਆਂ, ਗਜ਼ਲਾਂ ਸੁਣੀਆਂ,
ਔਰ ਸੱਚੀ ਮੁੱਚੀ ਉਹਨਾਂ ਦੇ ਵਿੱਚ ਇੱਕ ਦਰਦ ਹੈ ਆਪਣੇ ਸਮਾਜ ਵਾਸਤੇ। ਉਹ ਲੋਕ ਜਿਨ੍ਹਾਂ ਦੇ ਕੋਲ ਸਾਧਨ ਨਹੀਂ ਹਨ, ਵਾਕਿਆ ਹੀ। ਔਰ ਤੁਸੀਂ ਅੱਜ ਕਾਫੀ ਪਾਸੇ ਆਪਣੇ ਇਸ਼ਾਰੇ ਸੁੱਟੇ ਨੇ। ਮੇਰਾ ਤਾਂ ਆਪਣਾ ਯਤਨ ਰਹਿੰਦਾ ਕਿ ਕਲਾਕਾਰ ਜਿਹੜੇ ਹੈਗੇ ਨੇ ਮੇਰੇ ਪ੍ਰੋਗਰਾਮਾਂ ਦੇ ਵਿੱਚ, ਉਹਨਾਂ ਦਾ ਇੱਕ ਖਾਸ ਹਿੱਸਾ ਹੋਵੇ। ਔਰ ਅਸੀਂ ਸੱਚ ਜਿਹੜੀ ਹੈਗੀ ਹੈ, ਸੱਚ ਨੂੰ ਕਹਿਣ ਦੇ ਵਿੱਚ ਕਦੇ ਨਹੀਂ ਪਿੱਛੇ ਰਹੇ। ਔਰ ਯਤਨ ਆਪਣੇ ਤੌਰ ਦੇ ਉੱਪਰ ਜਿੰਨਾ ਕੁ ਗੁਰੂ ਨੇ ਸਾਨੂੰ ਸਮਝ ਦਿੱਤੀ ਹੈ ਉਹਦੇ ਮੁਤਾਬਕ ਆਪਣੇ ਵੱਲੋਂ ਪੂਰਾ ਜ਼ੋਰ ਲਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਬਹੁਤ ਮਿਹਰਬਾਨੀ ਤੁਹਾਡੀ ਸਮਾਂ ਦੇਣ ਵਾਸਤੇ। ਫਿਰ ਕਿਸੇ ਵੇਲੇ ਸਬੱਬ ਬਣੂਗਾ ਤੁਹਾਡੇ ਨਾਲ ਫਿਰ ਬੇਨਤੀ ਕਰਾਂਗੇ। ਲੇਕਿਨ ਤੁਹਾਡਾ ਆਪਣਾ ਸਮਾਂ ਦੇਣਾ, ਇੰਨੀਆਂ ਸਿਆਣੀਆਂ ਗੱਲਾਂ ਕਰਨੀਆਂ, ਆਪਣੀ ਰਚਨਾਵਾਂ ਸਰੋਤਿਆਂ ਨਾਲ ਸਾਂਝੀਆਂ ਕਰਨੀਆਂ ਸੁਣ ਕੇ ਬਹੁਤ ਚੰਗਾ ਲੱਗਿਆ। ਇਹਦੇ ਨਾਲ ਹੀ ਪ੍ਰੋਗਰਾਮ ਸਮਾਪਤ ਕਰਨ ਦੀ ਤੁਹਾਡੇ ਕੋਲੋਂ ਇਜਾਜ਼ਤ ਚਾਹਾਂਗਾ। ਦੋਸਤੋ, ਮੇਰੇ ਅਗਲੇ ਦੋਸਤ, ਮੇਰੇ ਅਗਲੇ ਸਾਥੀ ਪ੍ਰੋਗਰਾਮ ਲੈ ਕੇ ਤਿਆਰ ਨੇ, ਆਓ ਉਹਨਾਂ ਦੇ ਨਾਲ ਜੁੜੀਏ। ਮੈਨੂੰ ਦਿਓ ਇਜਾਜ਼ਤ, ਮਿਹਰਬਾਨੀ, ਰੱਬ ਰਾਖਾ ਜੀ।